ਬਾਅਦ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਰਿਆਂ ਨੂੰ ਅਰਵਿੰਦ ਕੌਰ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਐਪੀਸੋਡ ਆਈ ਨੋ ਕੋਈ ਐਕਸਪਰਟ ਨਹੀਂ ਹਾਂ ਮੈਂ, ਸਗੋਂ ਜਾਣ ਇੱਕ ਇੱਛੁਕ ਹਾਂ ਕਿ ਤੁਸੀਂ ਸਾਰੇ ਉਹਦੇ ਬਾਰੇ ਕੀ ਸੋਚਦੇ ਹੋ, ਈਗੋ ਅਤੇ ਸੈਲਫ ਰਿਸਪੈਕਟ। ਕਈ ਕਹਿੰਦੇ ਨੇ ਇੱਕ ਬੜੀ ਸਿਲਵਰ ਲਾਈਨਿੰਗ ਹੈ ਜਿਹੜੀ ਕਿ ਡਿਫਰੈਂਸ ਹੈ, ਕਈ ਕਹਿੰਦੇ ਆ ਨਹੀਂ ਜੀ ਉਹ ਬਹੁਤ ਇਟਸ ਓਪੋਜ਼ਿਟਸ, ਬਿਲਕੁਲ ਯੂ ਨੋ ਮਾਈਲਸ ਅਵੇ ਹੈ ਦੋਨਾਂ ਦਾ ਮਤਲਬ। ਈਗੋ ਜਦੋਂ ਗੱਲ ਕਰਦੇ ਹਾਂ ਥੋੜ੍ਹਾ ਨੈਗੇਟਿਵ ਕੋਨੋਟੇਸ਼ਨ ਹੈ ਉਹਦੇ ਨਾਲ, ਲਾਈਕ ਯੂ ਨੋ ਬੜੀ ਈਗੋ ਹੈ ਫਲਾਣੇ 'ਚ। ਸੈਲਫ ਰਿਸਪੈਕਟ ਪੋਜ਼ਿਟਿਵ ਕੋਨੋਟੇਸ਼ਨ ਹੈ, ਪੋਜ਼ਿਟਿਵਲੀ ਅਸੀਂ ਗੱਲ ਕਰਦੇ ਹਾਂ ਉਹਦੇ ਬਾਰੇ। ਸੋ ਆਖਿਰਕਾਰ ਹੈ ਕੀ ਹੈ, ਬੜਿਆਂ ਨੇ ਬੜਾ ਕੁਛ ਕਿਹਾ ਹੋਣਾ ਇਹਦੇ ਬਾਰੇ, ਤੁਹਾਨੂੰ ਕੀ ਸਮਝ ਆਉਂਦਾ ਹੈ, ਤੁਹਾਨੂੰ ਕੀ ਪਤਾ ਲੱਗਿਆ? ਗੁੱਡ, ਵੀ ਗੋਟ ਅ ਵੀਕ ਫੋਰ ਦਿਸ। ਸੋ ਡੈਫੀਨੇਟਲੀ ਸਭ ਨੇ ਸੋਚਿਆ ਹੋਣਾ ਹੈ, ਕੋਈ ਰਿਸਰਚ ਕੀਤੀ ਹੋਣੀ ਹੈ, ਆਪਸ ਵਿੱਚ ਗੱਲਾਂ ਕੀਤੀਆਂ ਹੋਣੀਆਂ ਪਰਿਵਾਰ 'ਚ। ਸੋ ਜ਼ਰੂਰ ਦੱਸੋ ਕਿ ਈਗੋ ਔਰ ਸੈਲਫ ਰਿਸਪੈਕਟ 'ਚ ਕੀ ਫਰਕ ਹੈ, ਕਿਉਂਕਿ ਬੜੀ ਵਾਰੀ ਅਸੀਂ ਆਪਣੇ ਆਪ ਨੂੰ ਸੁਣਦੇ ਹਾਂ, ਕਈ ਵਾਰੀ ਆਪਣੇ ਲਵਡ ਵਨਸ ਨੂੰ ਸੁਣਦੇ ਹਾਂ ਇਸ ਗੱਲ ਨੂੰ ਕਹਿੰਦੇ ਹੋਏ ਕਿ ਆਫਟਰ ਆਲ ਮੇਰੀ ਸੈਲਫ ਰਿਸਪੈਕਟ ਹੈ, ਮੈਂ ਉਸ ਇਹ ਜੋ ਵੀ ਮੈਂ ਐਕਸ਼ਨ ਕੀਤਾ ਮੈਂ ਆਊਟ ਆਫ ਸੈਲਫ ਰਿਸਪੈਕਟ ਕੀਤਾ। ਪਰ ਕਿਤੇ ਨਾ ਕਿਤੇ ਸਾਨੂੰ ਅੰਦਰੋਂ ਪਤਾ ਹੁੰਦਾ ਜੇ ਅਸੀਂ ਆਪ ਕਹਿ ਰਹੇ ਹੋਈਏ ਕਿ ਉਹਦੇ ਵਿੱਚ ਸਾਡੀ ਈਗੋ ਵੀ ਆਈ ਹੁੰਦੀ ਹੈ। ਸੋ ਆਫਟਰ ਆਲ ਇਹਦੇ 'ਚ ਫਰਕ ਕੀ, ਕਿੱਥੇ ਅਸੀਂ ਸਮਝ ਲਈਏ ਕਿ ਯੂ ਨੋ ਮੈਂ ਅਗਰ ਇਹ ਚੀਜ਼ ਪਰਟੀਕੁਲਰ ਐਕਸ਼ਨ ਨਹੀਂ ਕਰਾਂਗੀ ਤਾਂ ਮੇਰੀ ਰਿਸਪੈਕਟ ਥੱਲੇ ਹੋ ਜਾਏਗੀ ਜਾਂ ਫਿਰ ਮੇਰੀ ਈਗੋ ਥੱਲੇ ਹੋ ਜਾਏਗੀ। ਵੋਟ ਇਜ਼ ਦ ਰਿਲੇਸ਼ਨਸ਼ਿਪ ਐਂਡ ਵੋਟ ਇਜ਼ ਦ ਡਿਫਰੈਂਸ, ਵੋਟ ਇਜ਼ ਅ ਸਿਮਿਲੈਰਿਟੀ ਬਿਟਵੀਨ ਟੂ, ਐਂਡ ਕੀ ਇਹ ਇੱਕੋ ਚੀਜ਼ ਦੇ ਦੋ ਪਹਿਲੂ ਹੈ ਜਾਂ ਫਿਰ ਇੱਕੋ ਚੀਜ਼ 'ਚੋਂ ਨਿਕਲੀਆਂ ਹੋਈਆਂ ਦੋ ਚੀਜ਼ਾਂ ਹੈਗੀਆਂ, ਪਹਿਚਾਣਨਾ ਕਿਵੇਂ ਹੈ ਇਹਨਾਂ ਨੂੰ, ਐਂਡ ਸਾਡੀ ਬੈਨੀਫਿਟਸ ਕਿਵੇਂ ਹੈ। ਫਾਇਦਾ ਤਾਂ ਤਾਂ ਹੈ ਜੇ ਸਾਨੂੰ ਸਮਝ ਆਏ ਕਿ ਇਹਦਾ ਫਾਇਦਾ ਕੀ ਹੈ, ਜਦੋਂ ਅਸੀਂ ਈਗੋ 'ਚ ਹੁੰਦੇ ਹਾਂ ਤਾਂ ਅਸੀਂ ਕਿਸ ਤਰ੍ਹਾਂ ਦੇ ਹੁੰਦੇ ਹਾਂ, ਜਦੋਂ ਅਸੀਂ ਸੈਲਫ ਰਿਸਪੈਕਟ ਦੇ ਉਹਦੇ ਪਰਸਪੈਕਟਿਵ ਤੋਂ ਕੋਈ ਵੀ ਐਕਸ਼ਨ ਲੈ ਰਹੇ ਹੁੰਦੇ ਹਾਂ, ਗੱਲ ਕਰ ਰਹੇ ਹੁੰਦੇ ਹਾਂ, ਤਾਂ ਅਸੀਂ ਕਿਸ ਤਰ੍ਹਾਂ ਦੇ ਹੁੰਦੇ ਹਾਂ। ਸੋ ਕਈ ਚੀਜ਼ਾਂ ਹੈ ਜਿਹਦੇ 'ਚ ਯੂ ਨੋ ਇਟ ਮਾਈਟ ਹੈਲਪ ਅਸ ਟੂ ਅੰਡਰਸਟੈਂਡ ਕਿ ਅਸੀਂ ਅੱਜ ਈਗੋ ਔਰ ਸੈਲਫ ਰਿਸਪੈਕਟ ਦੇ ਬਾਰੇ ਗੱਲ ਕਰ ਰਹੇ ਹਾਂ ਅਤੇ ਕੀ ਡਿਫਰੈਂਸ ਹੈ। ਸੋ ਕੋਈ ਰਾਈਟ ਐਂਡ ਰੋਂਗ, ਦੁਬਾਰਾ ਦੁਹਰਾਉਂਦੀ ਹਾਂ, ਕੋਈ ਰਾਈਟ ਐਂਡ ਰੋਂਗ ਆਂਸਰ ਨਹੀਂ ਹੈ। ਮੈਂ ਬਿਲਕੁਲ ਯੂ ਨੋ ਟਾਈਮ ਵੇਸਟ ਕੀਤੇ ਬਿਨਾਂ ਜਸਟ ਵਾਂਟ ਟੂ ਸਟ੍ਰੇਟ ਗੋ ਟੂ ਦ ਪੁਆਇੰਟ ਆਫ ਵਿਊਜ਼, ਤੁਹਾਡਾ ਕੀ ਨਜ਼ਰੀਆ ਹੈ, ਕੀ ਸਮਝ ਆ ਰਹੀ ਹੈ, ਔਰ ਸ਼ਾਇਦ ਇਕੱਠੇ ਸਾਨੂੰ ਕੁਛ ਹੋਰ ਸਮਝ ਆਏ। ਯੂ ਨੋ ਦੈਟ ਇਜ਼ ਦ ਹੋਲ ਪੁਆਇੰਟ ਆਫ ਡਿਸਕਸ਼ਨ ਕਿ ਸਾਰੇ ਗਰੁੱਪ ਦੇ ਵਿੱਚੋਂ ਸਾਨੂੰ ਸ਼ਾਇਦ ਕੁਛ ਹੋਰ ਅੰਡਰਸਟੈਂਡਿੰਗ ਆਏ। ਐਂਡ ਆਈ ਥਿੰਕ ਗੋਲ ਆਫ ਟੂਡੇਜ਼ ਆਵਰ ਵੁੱਡ ਬੀ ਕਿ ਕੱਲ੍ਹ ਨੂੰ ਅਸੀਂ ਕਿਸੇ ਵੀ ਉਹਦੇ 'ਤੇ ਅਗਰ ਗੱਲ ਕਰ ਰਹੇ ਹਾਂ ਤਾਂ ਸਾਨੂੰ ਉਹਦੀ ਪਹਿਚਾਣ ਆਏ ਕਿ ਮੈਂ ਕਿਸ ਦੇ ਵਿੱਚ ਗੱਲ ਕਰ ਰਹੀ ਹਾਂ। ਸੋ ਲੈਟਸ ਸੀ ਸਾਰੇ ਕੀ ਕਹਿ ਰਹੇ ਹਾਂ ਇਹਦੇ ਬਾਰੇ, ਇਹਨਾਂ ਨੂੰ ਸਟ੍ਰੇਟ ਅਵੇ ਪੁੱਛਦੇ ਹਾਂ, ਔਰ ਸਾਰੇ ਕਾਲ ਮਿਲਾ ਕੇ ਰੱਖੋ, ਬਾਅਦ ਵਿੱਚ ਤੁਸੀਂ ਆਪਣੀਆਂ ਗੱਲਾਂ ਸੁਣਦੇ ਰਹਿਣਾ, ਬਟ ਬੀ ਵੈਰੀ ਕੇਅਰਫੁਲ, ਅਟੈਂਟਿਵ ਐਂਡ ਆਪਣੀ ਗੱਲ ਜ਼ਰੂਰ ਕਹੋ। ਲੈਟਸ ਸੀ ਕੀ ਕਹਿੰਦੇ ਨੇ। ਹੈਲੋ, ਹੈਲੋ, ਨਮਸਕਾਰ। ਨਮਸਕਾਰ, ਨਮਸਕਾਰ ਸੁਦਰਸ਼ਨ ਜੀ, ਥੈਂਕ ਯੂ ਸੋ ਮਚ ਫੋਰ ਕਾਲਿੰਗ। ਸੋ ਬਹੁਤ ਅੱਛਾ ਸਬਜੈਕਟ ਹੈ, ਵਾਈ ਨਾਟ। ਹਾਂਜੀ ਹਾਂਜੀ। ਸੋ ਤੁਹਾਨੂੰ ਕੀ ਲੱਗਦਾ ਕੀ ਡਿਫਰੈਂਸ ਹੈਗਾ, ਔਰ ਮਤਲਬ ਕੀ ਖਿਆਲ ਆ ਰਿਹਾ ਤੁਹਾਨੂੰ? ਈਗੋ ਜਿਹੜਾ ਹੈ ਉਹ ਅਭਿਮਾਨ ਹੈ। ਅਭਿਮਾਨ ਹੈ, ਓਕੇ। ਜਿਹੜੀ ਹੈ ਉਹ ਸਨਮਾਨ ਹੈ। ਸਨਮਾਨ ਹੈ ਕਿ ਸਵੈ ਸਨਮਾਨ? ਸਨਮਾਨ ਹੈ। ਅਸੀਂ ਜਿਸ ਵੇਲੇ ਸੈਲਫ ਰਿਸਪੈਕਟ ਦਾ ਸ਼ਬਦ ਆਉਂਦਾ ਹੈ, ਅਸੀਂ ਅਗਰ ਕਿਸੇ ਨੂੰ ਸਨਮਾਨ ਨਾਲ ਗੱਲ ਕਰਨੇ ਹਾਂ ਤੇ ਸਾਡਾ ਮਨ ਔਰ ਚਿੱਤ ਜਿਹੜਾ ਬੜਾ ਸਾਫ ਹੁੰਦਾ, ਔਰ ਸਾਡੀ ਜਿਹੜੀਆਂ ਵਾਈਬਸ ਨੇ ਉਹ ਬੜੀਆਂ ਠੀਕ ਹੁੰਦੀਆਂ ਨੇ। ਓਕੇ। ਜਿਸ ਵੇਲੇ ਈਗੋ ਦੇ ਵਿੱਚ ਅਸੀਂ ਗੱਲ ਕਰਨੇ ਆ, ਅਸੀਂ ਡਿਸਟਰਬ ਹੁੰਦੇ ਆ, ਕਿਉਂਕਿ ਸਾਡੇ ਵਿੱਚ ਉਸ ਵਕਤ ਈਰਸ਼ਾ ਦਾ ਭਾਵ ਹੁੰਦਾ ਕਿ ਮੈਂ ਉਹਦੇ ਕੋਲੋਂ ਅੱਗੇ ਹੋ ਜਾਵਾਂ, ਮੈਂ ਉਹਦੇ ਕੋਲੋਂ ਉੱਚਾ ਹੋ ਜਾਵਾਂ। ਮਤਲਬ ਸਾਰੀਆਂ ਜਿਹੜੀਆਂ ਨੈਗੇਟਿਵ ਚੀਜ਼ਾਂ ਸਾਡੇ ਮਨ 'ਚ ਆਉਂਦੀਆਂ ਨੇ ਉਹਨੂੰ ਸਾਰਾ ਮਿਲਾ ਕੇ ਈਗੋ ਹੋ ਜਾਂਦੀ ਹੈ, ਉਹ ਅਭਿਮਾਨ ਹੋ ਜਾਂਦਾ। ਦੈਟਸ ਵੰਡਰਫੁਲ। ਸੋ ਇਹ ਇੱਕ ਪੈਰਾਮੀਟਰ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪਹਿਚਾਨਣ ਦਾ ਇੱਕ ਬੜਾ ਸਿੰਪਲ ਤਰੀਕਾ ਇਹ ਵੀ ਹੋ ਸਕਦਾ ਕਿ ਜਦੋਂ ਅਸੀਂ ਡਿਸਟਰਬਡ ਹੈਗੇ ਹਾਂ ਤਾਂ ਈਗੋ 'ਚ ਐਕਟ ਕਰ ਰਹੇ ਹਾਂ। ਬਿਲਕੁਲ। ਜਦੋਂ ਅਸੀਂ ਪੀ ਐਟ ਪੀਸ ਹੈਗੇ ਆ, ਕੰਫੀਡੈਂਸ ਚ ਹੈਗੇ ਆ, ਔਰ ਸਾਨੂੰ ਅੱਛਾ ਲੱਗ ਰਿਹਾ, ਗੁੱਡ ਫੀਲਿੰਗ ਹੈ, ਲੱਗ ਰਿਹਾ। ਜਿਸ ਵੇਲੇ ਅਸੀਂ ਆਪਣਾ ਸਨਮਾਨ ਚ ਹੁੰਨੇ ਆ, ਅਸੀਂ ਆਪਣੀ ਗੱਲ ਬੜੀ ਸ਼ਾਂਤੀ ਨਾਲ ਕਰਨੇ ਆ, ਦੂਜੇ ਨੂੰ ਸ਼ਾਂਤੀ ਵਾਈਬ ਦਿੰਨੇ ਆ, ਤੇ ਸਾਡਾ ਮਨ ਬੜਾ ਸਾਫ ਹੈ ਉਸ ਵੇਲੇ। ਅਸੀਂ ਸਾਡੀ ਜਿਹੜੀ ਸੋਲ ਹੈ ਉਹ ਬੜੀ ਪਿਓਰ ਹੈ।
ਸਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਠੀਕ ਮਿਲਦੀਆਂ, ਉਸ ਵਕਤ ਸਾਡੇ 'ਚ ਈਗੋ ਨਹੀਂ ਹੈ। ਜਿਸ ਵਕਤ ਈਗੋ ਹੈ ਸਾਡੇ 'ਚ ਤੇ ਉਸ ਉਹ ਬਿਲਕੁਲ ਵੈਸੇ ਆਪੋਜ਼ਿਟ ਚੀਜ਼ਾਂ ਨੇ ਦੋਨੋਂ, ਈਗੋ ਸੈਲਫ ਰਿਸਪੈਕਟ ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਓਕੇ, ਸਾਨੂੰ ਕੋਈ ਰਿਜੈਕਸ਼ਨ ਮਿਲ ਜਾਏ, ਅਸੀਂ ਹਰਟ ਹੋ ਜਾਈਏ, ਜੈਲਸੀ ਹੋ ਜਾਏ, ਕ੍ਰਿਟੀਸਿਜ਼ਮ ਹੋ ਜਾਏ, ਇਹ ਸਾਰੀਆਂ ਗਲਤੀਆਂ ਦਾ ਬੀਜ ਜਿਹੜਾ ਹੈ ਇੱਕ ਸ਼ਬਦ ਦੇ ਵਿੱਚ ਅਗਰ ਸਭ ਮਾਨ ਸਭ ਨਿਕਾਲ ਦਿੱਤਾ ਜਾਏ ਤੇ ਉਹ ਜਿਹੜਾ ਸ਼ਬਦ ਜਿਹੜਾ ਹੈ ਮਾਨ ਰਹਿ ਗਿਆ, ਅਭਿਮਾਨ ਰਹਿ ਗਿਆ, ਬਿਲਕੁਲ ਤੁਸੀਂ ਤਾਂ ਤੇ ਖਤਮ ਹੋ ਗਿਆ। ਤੋ ਤੁਸੀਂ ਜਿਹੜਾ ਹੈ ਸੈਲਫ ਰਿਸਪੈਕਟ ਔਰ ਈਗੋ ਦੋਨੋਂ ਡਿਫਰੈਂਟ ਚੀਜ਼ਾਂ ਨੇ ਮੇਰੇ ਖਿਆਲ ਨਾਲ। ਬਹੁਤ ਵਧੀਆ, ਤੁਹਾਨੂੰ ਈਗੋ ਹੈ, ਤੁਸੀਂ ਨਹੀਂ ਸੋਚ ਸਕਦੇ ਠੀਕ, ਤੁਹਾਡਾ ਮਨ 'ਚ ਬੜੀ ਹਲਚਲ ਹੋਏਗੀ, ਪੱਕੀ ਗੱਲ ਹੈ, ਤੁਸੀਂ ਉਸ ਤਰੀਕੇ ਨਾਲ ਹੀ ਬੋਲੋਗੇ। ਸਾਨੂੰ ਇਹ ਵੀ ਬੜਾ ਈਗੋ ਹੈ ਕਿ ਮੈਂ ਇਸ ਕੋਲ ਵੱਡੀ ਸੀ, ਇਹਨੇ ਮੇਰੇ ਪੈਰ ਨਹੀਂ ਛੂਏ, ਇਹਨੇ ਮੇਰੀ ਰਿਸਪੈਕਟ ਨਹੀਂ ਕੀਤੀ, ਬੜੀਆਂ ਚੀਜ਼ਾਂ ਦਿਮਾਗ ਵਿੱਚ ਆਉਂਦੀਆਂ ਰਹਿੰਦੀਆਂ। ਲੇਕਿਨ ਉਹਨਾਂ ਨੂੰ ਅਗਰ ਤੁਸੀਂ ਪਿਓਰ ਤੁਹਾਡੀ ਸੋਲ ਹੈ ਕੁਛ ਹੈ, ਲੈਟ ਇਟ ਗੋ, ਤੇ ਤੁਸੀਂ ਤੁਹਾਡੇ 'ਚ ਈਗੋ ਨਹੀਂ ਆਉਣੀ ਚਾਹੀਦੀ ਉਸ ਵਕਤ। ਸੋ ਤੁਹਾਨੂੰ ਪਹਿਚਾਣ ਆ ਜਾਏਗੀ ਕਿ ਤੁਸੀਂ ਈਗੋ 'ਚ ਐਕਟ ਕਰ ਰਹੇ ਹੋ, ਤੁਸੀਂ ਵੀ ਕੁਛ ਹੋਰ ਧਿਆਨ ਆਏ ਵੈਨ ਸਮਬਡੀ ਸੇਜ਼ ਸਮਥਿੰਗ, ਫਿਰ ਸਾਨੂੰ ਹੋਰ ਧਿਆਨ ਆਉਂਦਾ ਤੇ ਜ਼ਰੂਰ ਕਾਲ ਅਸ ਬੈਕ। ਹਾਂ ਬਿਲਕੁਲ ਬਿਲਕੁਲ ਹੁੰਦਾ। ਠੀਕ ਹੈ ਜੀ, ਬਹੁਤ ਵਧੀਆ। ਆਈ ਥਿੰਕ ਅਸੀਂ ਈਗੋ ਦੇ ਵਾਸ਼ ਬੋਲਨੇ ਆ, ਅਸੀਂ ਡਿਫਰੈਂਟ ਹੁੰਨੇ ਆ, ਅਸਾਂ ਕੰਫਰਟ 'ਚ ਨਹੀਂ ਹੁੰਦੇ। ਰਾਈਟ ਰਾਈਟ ਰਾਈਟ, ਬਿਲਕੁਲ। ਜਿੰਨਾ ਅਸੀਂ ਈਗੋ ਦੇ ਨਾਲ ਕੰਮ ਕਰਾਂਗੇ ਸਾਨੂੰ ਫਲ ਕੰਮ ਮਿਲੇਗਾ, ਸਫਲਤਾ ਜਿਹੜੀ ਹੈ ਉਹ ਸਾਨੂੰ ਈਗੋ ਦੇ ਨਾਲ ਬਹੁਤ ਘੱਟ ਮਿਲਦੀ ਹੈ ਜਿੰਨੀ ਕਿ ਸਾਨੂੰ ਸੈਲਫ ਰਿਸਪੈਕਟ ਨਾਲ ਮਿਲਦੀ ਹੈ। ਓਕੇ, ਬਹੁਤ ਵਧੀਆ, ਬੜਾ ਅੱਛਾ ਪਰਸਪੈਕਟਿਵ ਹੈ, ਨਜ਼ਰੀਆ ਹੈ, ਔਰ ਇੱਕ ਪੁਆਇੰਟ ਆਫ ਵਿਊ ਜਿਹੜਾ ਤੁਸੀਂ ਸ਼ੇਅਰ ਕੀਤਾ ਹੈ। ਥੈਂਕ ਯੂ ਸੋ ਮਚ। ਆਈ ਥਿੰਕ ਬੀ ਕੇ ਯੂ ਨੋ ਬ੍ਰਹਮ ਕੁਮਾਰੀ ਸ਼ਿਵਾਨੀ ਜੀ ਵੀ ਕਾਫੀ ਹੱਦ ਤੱਕ ਇਸੀ ਪੁਆਇੰਟ ਆਫ ਵਿਊ ਨੂੰ ਐਂਡੋਰਸ ਕਰਦੇ ਨੇ ਕਿ ਬਈ ਸੋਲ ਜਦੋਂ ਪਿਓਰ ਹੁੰਦੀ ਹੈ, ਜਦੋਂ ਫੀਲ ਗੁੱਡ ਕਰਦੀ ਹੈ, ਤਾਂ ਉਹ ਇਸ ਤਰ੍ਹਾਂ ਤਾਂ ਤੁਹਾਨੂੰ ਪਤਾ ਕਿ ਉਹ ਰਿਸਪੈਕਟ ਦੇ ਵਿੱਚ ਸੈਲਫ ਰਿਸਪੈਕਟ 'ਚ ਕੰਮ ਕਰ ਰਹੀ ਹੈ। ਬਟ ਜਦੋਂ ਉਹ ਡਿਸਟਰਬਡ ਔਰ ਅਨਸਟੇਬਲ ਹੋਏ ਦੈਨ ਉਹ ਈਗੋ 'ਚ ਐਕਟ ਕਰ ਰਹੀ ਹੈ। ਬਟ ਆਫਟਰ ਆਲ ਈਗੋ ਸੈਲਫ ਰਿਸਪੈਕਟ ਦਾ ਬੇਸਿਕ ਯੂ ਨੋ ਟਰਮਸ ਦੇ ਵਿੱਚ ਕੀ ਫਰਕ ਹੈ, ਜ਼ਰੂਰ ਕਾਲ ਕਰੋ। ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਅਰਵਿੰਦ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਗੁਰਦੀਪ ਜੀ, ਦੱਸੋ ਹੋਮੇ ਅਤੇ ਸੈਲਫ ਰਿਸਪੈਕਟ ਵਿੱਚ ਕੀ ਫਰਕ ਹੈ। ਮੈਂ ਪਹਿਲਾਂ ਹੋਮੇ ਦੇ ਬਾਰੇ ਦੱਸਾਂ। ਅੱਛਾ ਜੀ, ਹੋਮੇ ਕੀ ਹੁੰਦਾ? ਆਪਣੇ ਹੀ ਗੁਣ ਗਾਉਂਦੇ ਰਹਿਣਾ, ਸੁਣਨ ਦੀ ਬਜਾਏ ਆਪ ਦੱਸਣ ਵਿੱਚ ਹੀ ਹਮੇਸ਼ਾ ਦਿਲਚਸਪੀ ਲੈਣੀ, ਮੈਂ ਇਹ ਕੀਤਾ, ਮੈਂ ਉਹ ਕੀਤਾ, ਜ਼ਿਆਦਾ ਵਾਰ ਮੈਂ ਲਫ਼ਜ਼ ਦਾ ਭਾਰੂ ਰਹਿਣਾ, ਦੂਜੇ ਦੀਆਂ ਗੱਲਾਂ ਨੂੰ ਹਮੇਸ਼ਾ ਨਕਾਰਦੇ ਰਹਿਣਾ, ਇਹ ਹਉਮੈ ਹੁੰਦਾ ਹੈ। ਇਹਦੇ ਲਈ ਇੱਕ ਸ਼ੇਅਰ ਹੈ, ਉਸ ਜਗ੍ਹਾ ਹਮੇਸ਼ਾ ਖਾਮੋਸ਼ ਰਹਿਣਾ ਜਹਾਂ ਦੋ ਕੌੜੀ ਕੇ ਲੋਕ ਆਪਣਾ ਹੀ ਗੁਣ ਗਾਤੇ ਹੋਂ, ਦੈਟ ਇਜ਼ ਹਉਮੈ। ਓਕੇ, ਹੁਣ ਆ ਜਾਓ ਸੈਲਫ ਰਿਸਪੈਕਟ। ਸੋ ਤੁਹਾਡੇ ਹਿਸਾਬ ਨਾਲ ਈਗੋ ਉਹ ਹੈਗਾ ਜਿੱਥੇ ਅਸੀਂ ਆਪਣੇ ਆਪ ਨੂੰ ਬੈਟਰ ਸਮਝਦੇ ਹਾਂ ਔਰ ਬਾਕੀਆਂ ਨੂੰ ਆਪਣੇ ਤੋਂ ਘੱਟ ਸਮਝਦੇ ਹਾਂ। ਹਾਂ, ਔਰ ਆਪਣੀ ਗੱਲ ਤੇ ਆਪਣੇ ਬੱਚਿਆਂ, ਮੇਰੇ ਬੱਚੇ ਇਦਾਂ, ਮੇਰੇ ਉਹ, ਆਪਣੀਆਂ ਸਿਫਤਾਂ ਕਰੀ ਜਾਣੀਆਂ, ਦੈਟ ਇਜ਼ ਹੋਮ। ਆਈ ਮੀਨ ਉਹ ਤਾਂ ਗੱਲ ਕਰਨ ਦੀ ਹੋਈ ਨਾ, ਡੀਂਗਾ ਮਾਰਨੀਆਂ ਜੋ ਤੁਸੀਂ ਕਹਿ ਰਹੇ ਹੋ, ਪਰ ਈਵਨ ਸਮਝਣਾ ਕਿ ਕਈ ਵਾਰੀ ਈਗੋ ਕਿਸੇ ਚੀਜ਼ ਦੀ ਵੀ ਹੋ ਸਕਦੀ ਹੈ, ਸੁੰਦਰਤਾ ਦੀ ਹੋ ਸਕਦੀ ਹੈ, ਬੱਚਿਆਂ ਦੀ ਹੋ ਸਕਦੀ ਹੈ, ਜਿਵੇਂ ਤੁਸੀਂ ਕਹੇ ਕਿ ਈਗੋ ਵੀ ਹੋ ਜਾਂਦੀ ਹੈ, ਸਾਰਾ ਕੁਝ ਆ ਜਾਂਦਾ। ਮਤਲਬ ਉਹਦੇ ਵਿੱਚ ਮੈਂ ਭਾਰੀ ਰਹਿਣਾ, ਮੇਰੇ ਹਿਸਾਬ ਨਾਲ ਹਰੇਕ ਘੁੰਮ ਘੁਮਾ ਕੇ ਮੈਂ ਉੱਤੇ ਗੱਲ ਆਉਣੀ, ਉਹ ਈਗੋ ਸਮਝ ਲਓ ਜਾਂ ਕਿਦਾਂ ਵੀ ਸਮਝ ਲਓ। ਬਹੁਤ ਵਧੀਆ, ਹਾਂਜੀ। ਹੁਣ ਆ ਜਾਓ ਸੈਲਫ ਰਿਸਪੈਕਟ ਉੱਤੇ। ਓਕੇ, ਸੈਲਫ ਪਹਿਲਾਂ ਸੈਲਫ ਰਿਸਪੈਕਟ ਦਾ ਮਤਲਬ ਹੁੰਦਾ ਆ ਪਹਿਲਾਂ ਮੈਂ, ਫਿਰ ਮੇਰਾ ਪਰਿਵਾਰ, ਫਿਰ ਸਮਾਜ। ਜਿਹੜਾ ਕਿ ਤੁਹਾਨੂੰ ਨਾ ਸੁਣ ਲੈਣਾ, ਬਾਅਦ 'ਚ ਤੁਸੀਂ ਕਨਕਲੂਜ਼ ਕੱਢਣਾ। ਓਕੇ, ਪਹਿਲਾਂ ਮੈਂ, ਫਿਰ ਮੇਰਾ ਪਰਿਵਾਰ, ਫਿਰ ਸਮਾਜ। ਜਿਹੜਾ ਇਨਸਾਨ ਆਪਣੀ ਕਦਰ ਨਹੀਂ ਕਰਦਾ, ਆਪਣੀ ਸਿਹਤ ਦਾ, ਹਾਈਜੀਨ ਦਾ, ਆਪਣੇ ਸ਼ੌਂਕਾਂ ਦਾ, ਆਪਣੀ ਸ਼ਖਸੀਅਤ ਨੂੰ ਨਿਖਾਰਨ ਦਾ, ਚੰਗੀਆਂ ਕਿਤਾਬਾਂ ਪੜ੍ਹਨ ਦਾ, ਸਮੇਂ ਦੇ ਅਨੁਸਾਰ ਆਪਣੇ ਆਪ ਵਿੱਚ ਤਬਦੀਲੀ ਨਹੀਂ ਕਰਦਾ, ਯਾਨੀ ਆਪਣੇ ਆਪ ਨੂੰ ਸਮਾਂ ਨਹੀਂ ਦਿੰਦਾ, ਆਪਣੀ ਸੈਲਫ ਰਿਸਪੈਕਟ ਨਹੀਂ ਕਰਦਾ, ਉਸ ਵਿੱਚ ਸੈਲਫ ਕੌਨਫੀਡੈਂਸ ਆ ਹੀ ਨਹੀਂ ਸਕਦਾ, ਉਹ ਬੰਦਾ ਸਮਾਜ ਉੱਪਰ, ਪਰਿਵਾਰ ਉੱਪਰ ਇੱਕ ਬੋਝ ਬਣ ਕੇ ਰਹਿ ਜਾਏਗਾ। ਆਪਣੇ ਆਪ ਨੂੰ ਸਮਾਂ ਦੇਣਾ ਹੀ ਸੈਲਫ ਰਿਸਪੈਕਟ ਕਹਾਉਂਦਾ ਹੈ। ਮੈਂ ਇਸ ਵਿੱਚ ਵੀ ਹੈ ਅਰਵਿੰਦ ਜੀ, ਮੈਂ ਯਾਨੀ ਮੈਂ ਆਪਣੇ ਆਪ ਲਈ ਸੈਲਫਿਸ਼ ਹਾਂ, ਪਰ ਇਹ ਮੈਂ ਜ਼ਰੂਰੀ ਹੈ। ਆਪਣੇ ਆਪ ਨੂੰ ਬਦਲ ਲਵਾਂਗੇ ਤਾਂ ਹੌਲੀ ਹੌਲੀ ਪਰਿਵਾਰ ਤੇ ਸਮਾਜ ਆਪਣੇ ਆਪ ਬਦਲ ਜਾਏਗਾ। ਹਮ ਸੁਧਰੇ ਤੋ ਜਗ ਸੁਧਰੇਗਾ, ਜੈ ਸਿੱਧੀ ਬਾਤ ਸਮਝੇ ਕੌਣ।
ਸੈਲਫ ਰਿਸਪੈਕਟ ਦਾ ਸੈਲਫ ਕੌਨਫੀਡੈਂਸ ਨਾਲ 9 ਮਾਸ ਵਾਲਾ ਰਿਸ਼ਤਾ ਹੈ। ਸੈਲਫ ਰਿਸਪੈਕਟ ਤੋਂ ਬਗੈਰ ਸੈਲਫ ਕੌਨਫੀਡੈਂਸ ਆ ਹੀ ਨਹੀਂ ਸਕਦਾ। ਗਲੀਲੀਓ ਨੇ ਆਖਿਆ ਸੀ ਸੂਰਜ ਖੜਾ ਹੈ ਧਰਤੀ ਘੁੰਮਦੀ ਹੈ, ਲੋਕਾਂ ਨੇ ਉਸਨੂੰ ਪਾਗਲ ਦਾ ਖਿਤਾਬ ਦਿੱਤਾ, ਪਰ ਉਹ ਉਸਨੇ ਆਪਣਾ ਯਕੀਨ ਸੀ, ਉਹਨੂੰ ਕੌਨਫੀਡੈਂਸ ਸੀ, ਉਹਨੇ ਹਾਰ ਨਹੀਂ ਮੰਨੀ ਤੇ ਫਰਵਰੀ 1633 ਈਸਵੀ ਨੂੰ ਵਿਦ ਪਰੂਫ ਸਾਬਤ ਕਰਕੇ ਦਿਖਾ ਦਿੱਤਾ ਧਰਤੀ ਸੂਰਜ ਦੇ ਦੁਆਲੇ ਘੁੰਮਦੀ ਹੈ ਤੇ ਇਹ ਉਸਦੀ ਸੈਲਫ ਰਿਸਪੈਕਟ ਦੀ ਵਜ੍ਹਾ ਨਾਲ ਹੀ ਉਸ ਵਿੱਚ ਸੈਲਫ ਕੌਨਫੀਡੈਂਸ ਆਇਆ। ਸੋ ਸੈਲਫ ਰਿਸਪੈਕਟ ਸੈਲਫ ਕੌਨਫੀਡੈਂਸ ਦਾ 9 ਮਾਸ ਦਾ ਰਿਸ਼ਤਾ ਆ। ਮੈਂ ਕਰ ਦਿਖਾਵਾਂਗਾ, ਮੈਂ ਉਸ ਵਿੱਚ ਵੀ ਸੀ, ਪਰ ਹਉਮੈ ਵਾਲੀ ਮੈਂ ਤੇ ਸੈਲਫ ਰਿਸਪੈਕਟ ਵਾਲੀ ਮੈਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਠੀਕ ਹੈ, ਠੀਕ ਹੈ, ਬਹੁਤ ਵਧੀਆ। ਸ਼ੇਰ ਬੋਲਣ ਨੂੰ ਜੀ ਕਰਦਾ, ਹਾਂਜੀ, ਆਂਧੀਓ ਕੋ ਇਜਾਜ਼ਤ ਹੈ ਬਿਜਲੀਆਂ ਗਿਰਾਣੇ ਕੀ, ਉਜੜੇ ਵੀ ਜਿੱਦ ਹੈ ਆਸ਼ਿਆਨਾ ਬਣਾਣੇ ਕੀ। ਸੋ ਇਹ ਜਿਹੜਾ ਆ ਇਹ ਕੌਨਫੀਡੈਂਸ ਕਿੱਦਾਂ ਆਏਗਾ ਸੈਲਫ ਰਿਸਪੈਕਟ ਕਰਨ ਨਾਲ, ਇਹਦੇ ਵਿੱਚ ਵੀ ਮੈਂ ਹੈ ਪਰ ਇਹ ਮੈਂ ਤੇ ਉਹ ਮੈਂ ਤੇ ਫਰਕ ਹੈ। ਥੈਂਕ ਯੂ ਜੀ, ਬਹੁਤ ਵਧੀਆ ਸਮਝ ਗਏ ਕਿ ਮੇਰਾ ਕਹਿਣਾ ਕੀ ਆ। ਸ਼ੋਰ ਸ਼ੋਰ, ਥੈਂਕ ਯੂ ਸੋ ਮਚ, ਔਰ ਲੈਟਸ ਟੇਕ ਅ ਸ਼ਾਰਟ ਬ੍ਰੇਕ ਐਂਡ ਤੁਸੀਂ ਯੂ ਕੀਪ ਕਾਲਿੰਗ। ਸਾਰਿਆਂ ਦਾ ਫਿਰ ਸਵਾਗਤ ਹੈ। ਗੱਲ ਹੋ ਰਹੀ ਹੈ ਈਗੋ ਅਤੇ ਸੈਲਫ ਰਿਸਪੈਕਟ ਦੀ। ਗੁਰਦੀਪ ਜੀ ਨੇ ਦੇ ਹਿਸਾਬ ਨਾਲ ਈਗੋ ਇੱਕ ਤਰ੍ਹਾਂ ਨਾਲ ਫਾਲਸ ਇਮੇਜ ਹੈ ਆਪਣੇ ਆਪ ਦੀ, ਹੈ ਮੈਂ ਹੀ ਹੈ ਪਰ ਇੱਕ ਤਰ੍ਹਾਂ ਫਾਲਸ ਇਮੇਜ ਹੈ, ਗ੍ਰੈਂਡਿਓਰ ਹੈ, ਲਾਈਕ ਯੂ ਨੋ ਮੈਂ ਬਹੁਤ ਵੱਡਾ ਹੈ ਉਹਦੇ ਵਿੱਚ, ਮੈਂ ਆਪਣੇ ਵਾਸਤੇ ਔਰ ਬਾਕੀ ਛੋਟੇ ਹੈ। ਐਂਡ ਦੂਜੇ ਪਾਸੇ ਸੈਲਫ ਰਿਸਪੈਕਟ ਦੇ ਵਿੱਚ ਤੁਸੀਂ ਕੌਨਫੀਡੈਂਟ ਹੋ ਬਟ ਤੁਸੀਂ ਦੂਸਰੇ ਦੇ ਕਹੇ ਕਰਕੇ ਜਾਂ ਦੂਸਰੇ ਜਿਸ ਤਰ੍ਹਾਂ ਉਹਨਾਂ ਨੇ ਇਗਜ਼ਾਮਪਲ ਦਿੱਤਾ ਹੈ, ਦੂਸਰਿਆਂ ਦੇ ਕਹੇ ਕਰਕੇ ਆਪਣਾ ਕੌਨਫੀਡੈਂਸ ਨਹੀਂ ਲੂਜ਼ ਕਰਦੇ, ਤੁਸੀਂ ਹਰਟ ਨਹੀਂ ਹੁੰਦੇ ਕਿ ਉਹਨੇ ਮੈਨੂੰ ਇਹ ਕਹਿਤਾ ਤਾਂ ਹੁਣ ਮੈਂ ਥੱਲੇ ਚਲੇ ਜਾਵਾਂ। ਸੋ ਯੂ ਹੈਵ, ਯੂ ਆਰ ਸਟੇਬਲ ਇਨਫ, ਆਪਣੇ ਆਪ ਤੁਸੀਂ ਇੰਨੇ ਸਟਰੋਂਗ ਹੈਗੇ ਹੋ ਕਿ ਦੁਨੀਆ ਕਹੀ ਜਾ ਰਹੀ ਹੈ ਉਹਨਾਂ ਦੇ ਐਕਸ਼ਨਸ ਕੀ ਹੈ ਉਹਦੇ ਨਾਲ ਤੁਹਾਨੂੰ ਨਹੀਂ ਫਰਕ ਪੈਂਦਾ, ਤੁਸੀਂ ਆਪਣੀ ਰਿਸਪੈਕਟ ਇਨਫ ਕਰਦੇ ਹੋ। ਸੋ ਬੜਾ ਯੂ ਨੋ ਉਹੀ ਜਿਸ ਤਰ੍ਹਾਂ ਪਹਿਲੇ ਗੱਲ ਹੋਈ, ਥੋੜ੍ਹਾ ਫਰਕ ਹੈ ਬਹੁਤ ਜ਼ਿਆਦਾ ਫਰਕ ਹੈ ਉਸ ਚੀਜ਼ ਦੀ ਡਿਬੇਟ ਨਹੀਂ ਹੈ, ਹੈ ਕਿ ਬਹੁਤ ਜ਼ਰੂਰੀ ਅੰਡਰਸਟੈਂਡ ਕਰਨਾ ਹੈਗਾ ਇਸ ਇਫੈਕਟ ਨੂੰ। ਸੋ ਲੈਟਸ ਸੀ ਹੋਰ ਸਾਰੇ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜਸੀ ਜੀ, ਦੱਸੋ ਕੀ ਕਹਿੰਦੇ ਹੋ। ਬਸ ਕੁਛ ਨਹੀਂ, ਪਹਿਲਾਂ ਤਾਂ ਮੈਂ ਕਹਿੰਦੀ ਹਾਂ ਕਿ ਤੁਹਾਡੀ ਡਰੈਸ ਦਾ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਸੋਹਣਾ ਆ। ਥੈਂਕ ਯੂ। ਹਾਂਜੀ, ਦੂਸਰੀ ਗੱਲ ਇਹ ਆ ਕਿ ਜਿਸ ਤਰ੍ਹਾਂ ਪਹਿਲੇ ਆਨੇ ਦੂਜਾ ਦੋਨਾਂ ਨੇ ਕਿਹਾ, ਬਹੁਤ ਅੱਛੀ ਗੱਲ ਕਹੀ ਆ। ਹਾਂਜੀ, ਤੇ ਦੂਸਰੀ ਗੱਲ ਇਹ ਆ ਕਿ ਸੈਲਫ ਰਿਸਪੈਕਟ ਇਹ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਕੋਈ ਵੀ ਗੱਲ ਕਹਿੰਦੇ ਹੋ ਪਿਆਰ ਦੇ ਵਿੱਚ ਕਹਿੰਦੇ ਹੋ, ਅਗਲਾ ਸੁਣਨ ਵਾਲੇ ਨੂੰ ਚੰਗੀ ਲੱਗਦੀ ਆ ਤੇ ਉਸ ਗੱਲ ਨੂੰ ਤੁਸੀਂ ਬੜੇ ਰਿਸਪੈਕਟ ਨਾਲ ਕਹਿ ਰਹੇ ਹੋ। ਪਰ ਸੈਲਫ ਰਿਸਪੈਕਟ ਕਿਵੇਂ ਹੋਈ? ਅਸੀਂ ਆਪਣੇ ਆਪ ਦੇ ਬਾਰੇ ਗੱਲ ਕਰ ਰਹੇ ਹਾਂ, ਦੂਜੇ ਦੀ ਰਿਸਪੈਕਟ ਨਹੀਂ। ਹਾਂਜੀ, ਨਹੀਂ ਆਪਣੀ ਸੈਲਫ ਰਿਸਪੈਕਟ ਇਹੀ ਹੁੰਦੀ ਹੈ ਕਿ ਦੂਸਰਾ ਤੁਹਾਨੂੰ ਸੁਣ ਰਿਹਾ ਆ ਅੱਛੀ ਤਰ੍ਹਾਂ, ਕੋਈ ਤੁਹਾਨੂੰ ਮਤਲਬ ਇੱਕ ਵਾਰ ਇੱਕ ਗੱਲ ਹੁੰਦੀ ਹੈ ਜਿਸ ਤਰ੍ਹਾਂ ਗੁਰਦੀਪ ਜੀ ਨੇ ਕਿਹਾ ਕਿ ਈਗੋ ਦੇ ਵਿੱਚ ਕਹਿਣੀ, ਕਿ ਜਿਸ ਤਰ੍ਹਾਂ ਘਰ ਦੇ ਵਿੱਚ ਤੁਸੀਂ ਲਗਾ ਲਓ ਕਿ ਦੋ ਜਣੇ ਆ, ਰਾਈਟ, ਤੇ ਮਤਲਬ ਕਿ ਇੱਕ ਤਾਂ ਹੁੰਦਾ ਕਿ ਕੰਪਰੋਮਾਈਜ਼ ਨਾਲ ਕਰ ਲੈਣਾ, ਇੱਕ ਦੂਸਰੇ ਨੂੰ ਰਿਸਪੈਕਟ ਦੇ ਨਾਲ ਉਹੀ ਕੰਮ ਕਰ ਲੈਣਾ, ਤੇ ਇੱਕ ਦੂਸਰੇ ਨੂੰ ਕਹਿਣਾ ਕਿ ਈਗੋ ਆ ਗਈ ਕਿ ਮੈਂ ਕਿਉਂ ਕਰਾਂ। ਈਗੋ ਦਾ ਮਤਲਬ ਇਹ ਵੀ ਹੋ ਜਾਂਦਾ ਕਿ ਮੈਂ ਕਿਉਂ ਕਰਾਂ। ਜਿਸ ਤਰ੍ਹਾਂ ਹੁਣ ਘਰ ਦੇ ਵਿੱਚ 9 ਸੱਸ ਲਗਾ ਲਓ ਤੁਸੀਂ, ਉਹ ਕਹਿੰਦੇ ਕਿ ਮੈਂ ਸਾਰੀ ਉਮਰ ਕੀਤਾ ਹੁਣ ਇਹ ਕਰੇ, ਹੈ ਮੈਂ ਕਿਉਂ ਕਰਾਂ। ਜੇ ਇਹੀ ਆ ਕਿ ਜੇ ਦੋਨੋਂ ਜਣੇ ਪਿਆਰ ਦੇ ਨਾਲ ਕਰ ਲੈਣ ਤੇ ਇੱਕ ਦੂਸਰੇ ਦੀ ਰਿਸਪੈਕਟ ਹੋ ਜਾਂਦੀ ਆ, ਈਗੋ ਉੱਥੇ ਖਤਮ ਹੋ ਜਾਂਦੀ ਆ। ਕਿ ਜਿਸ ਤਰ੍ਹਾਂ ਤੁਸੀਂ ਸਮਝ ਲਓ ਵੀ ਗੁਰੂ ਘਰ ਦੀ ਸੇਵਾ ਕਰਦੇ ਹੋ, ਤੁਸੀਂ ਕੁਛ ਆਪਣੀ ਆਪਣੀ ਈਗੋ ਦੇ ਵਿੱਚ ਆਪਣੀ ਮੈਂ ਨੂੰ ਮਾਰੋ। ਬਹੁਤ ਵਧੀਆ। ਹਾਂ, ਮੈਂ ਨੂੰ ਮਾਰ ਕੇ ਤੇ ਤੁਸੀਂ ਬੜੀ ਅੱਛੀ ਤਰ੍ਹਾਂ ਕਰ ਸਕਦੇ ਆ। ਤੇ ਤੁਹਾਨੂੰ ਇੱਕ ਥੋੜੀ ਜਿਹੀ ਛੋਟੀ ਜਿਹੀ ਅੱਜ ਦੀ ਗੱਲ ਦੱਸਾਂ, ਮੈਂ ਅੱਜ ਘਰ ਕਿਉਂ ਹਾਂ। ਅੱਜ ਸਵੇਰੇ ਮੈਂ ਜੌਬ ਤੇ ਜਾ ਰਹੀ ਸੀਗੀ ਤੇ ਪਿੱਛੋਂ ਇੱਕ ਮੁੰਡਾ ਸੀਗਾ, ਯੰਗ ਜਿਹਾ ਬੱਚਾ, ਉਹਨੇ ਮੇਰੀ ਗੱਡੀ ਦੇ ਵਿੱਚ ਬੜੀ ਜ਼ੋਰ ਦੀ ਗੱਡੀ ਮਾਰੀ। ਮੈਂ ਇੱਕਦਮ ਸਾਈਡ ਤੇ ਗੱਡੀ ਕਰ ਲਈ। ਜੇ ਉਸ ਟਾਈਮ ਤੇ ਮੈਂ ਈਗੋ ਦੇ ਵਿੱਚ ਆ ਜਾਂਦੀ ਕਿ ਲੈਟ ਮੀ ਕਾਲ ਦਾ ਪੁਲਿਸ ਲੈਕ ਦਿਸ ਦੈਟ ਯੂ ਨੋ, ਤੇ ਲੇਕਿਨ ਉਸ ਟਾਈਮ ਤੇ ਮੈਨੂੰ ਵਾਹਿਗੁਰੂ ਨੇ ਰਿਮਾਇੰਡ ਕਰਾਇਆ ਕਿ ਇਹ ਬੱਚਾ ਮੇਰਾ ਵੀ ਹੋ ਸਕਦਾ, ਮੇਰੀ ਜਗ੍ਹਾ ਕੋਈ ਹੋਰ ਵੀ ਹੋ ਸਕਦਾ।
ਤੇ ਸਭ ਉਸ ਠੀਕ ਟਾਈਮ ਤੇ ਹੈਗੇ ਆ, ਸੋ ਮੈਂ ਦੈਟਸ ਫਾਈਨ। ਇੱਕਦਮ ਗੱਡੀ ਦੇ ਵਿੱਚੋਂ ਉਤਰੀ, ਮੈਂ ਉਸ ਬੱਚੇ ਨੂੰ ਪੁੱਛਿਆ, ਮੈਂ ਕਿਹਾ ਬੇਟਾ ਹੈਲੋ ਸਨ ਆਰ ਯੂ ਓਕੇ। ਉਹ ਵਿਚਾਰਾ ਮੇਰੇ ਵੱਲ ਭੱਜ ਕੇ ਆਇਆ ਕਿ ਮੈਮ ਯੂ ਓਕੇ ਹੈ। ਉਸ ਬੱਚੇ ਨੇ ਮੈਨੂੰ ਕੀ ਕਿਹਾ ਕਿ ਯੂ ਵਾਂਟ ਕਾਲ ਦਾ ਪੁਲਿਸ, ਤੇ ਮੈਂ ਕਿਹਾ ਆਈ ਕੈਨ ਕਾਲ ਦਾ ਪੁਲਿਸ। ਕਹਿੰਦਾ ਇਫ ਯੂ ਕੈਨ ਕਾਲ ਦਾ ਪੁਲਿਸ ਗੋ ਹੈਡ ਬਿਕੋਜ਼ ਯੂ ਹਰਟ ਇਸ ਬਟ ਦੇ ਕੈਨ ਟੇਕ ਮੀ ਟੂ ਦਾ ਜੇਲ। ਓਕੇ ਬਿਕੋਜ਼ ਆਈ ਡਿਡ ਨਾਟ ਪੇ ਦਾ ਮਾਈ 8 ਟਿਕਟਸ। ਉਸ ਟਾਈਮ ਤੇ ਮੈਂ ਕੀ ਕੀਤਾ, ਮੈਂ ਆਪਣਾ ਪੇਨ ਨਹੀਂ ਦੇਖੀ, ਮੈਂ ਉਸ ਦੀ ਬੱਚੇ ਦੀ ਪੇਨ ਦੇਖੀ ਕਿ ਉਸ ਬੱਚੇ ਨੇ ਮੈਨੂੰ ਇਹ ਕਿਹਾ ਕਿ ਬੇਟਾ ਮੈਂ, ਉਹ ਬੱਚੇ ਨੇ ਮੈਨੂੰ ਕਿਹਾ ਕਿ ਕਹਿੰਦਾ ਆਈ ਜਸਟ ਸਟਾਰਟ ਮਾਈ ਜੌਬ ਕਾਰਪੇਟ ਸਮਥਿੰਗ, ਤੇ ਮੈਂ ਕਿਹਾ ਮੈਂ ਵੀ ਜੌਬ ਤੇ ਜਾ ਰਹੀ ਸੀਗੀ ਪਰ ਆਈ ਐਮ ਨਾਟ। ਚਲੋ ਗੁੱਡ ਟੂ ਹਿਅਰ ਜਸੀ ਜੀ ਕਿ ਤੁਸੀਂ ਠੀਕ ਹੋ ਬਿਲਕੁਲ ਐਂਡ ਐਵਰੀਥਿੰਗ ਇਜ਼ ਓਕੇ ਵਿਦ ਯੂ। ਮੈਂ ਬਿਲਕੁਲ ਠੀਕ ਹਾਂ। ਯੂ ਨੋ ਉਸ ਦਿਨ ਇੰਨਾ ਮਤਲਬ ਮਨ ਵਿੱਚ ਇਹ ਵੀ ਗੱਲ ਆਈ ਕਿ ਦੇਖੋ ਜੇ ਮੈਂ ਗੁੱਸਾ ਕਰ ਜਾਂਦੀ ਆਪਣੇ ਈਗੋ ਦੇ ਵਿੱਚ ਆ ਜਾਂਦੀ ਮੈਂ ਉਸ ਬੱਚੇ ਨੂੰ ਕਿਤੇ ਦਾ ਕਿਤੇ ਪਹੁੰਚਾ ਜਾਂਦੀ। ਤੇ ਆ ਤੁਹਾਡਾ ਅੱਜ ਪ੍ਰੋਗਰਾਮ ਸੁਣ ਰਹੀ ਸੀ ਤੇ ਮੈਨੂੰ ਆਪਣੇ ਆਪ ਨੂੰ ਇਹ ਆਇਆ ਕਿ ਵਾਹਿਗੁਰੂ ਨੇ ਮੈਨੂੰ ਮੱਤ ਦਿੱਤੀ ਸੱਚੇ ਪਾਤਸ਼ਾਹ ਨੇ ਕਿ ਉਹ ਬੱਚਾ ਇੰਨਾ ਸੁਧਰ ਗਿਆ ਕਿ ਉਹ ਕਹਿੰਦਾ ਕਿ ਨੋ ਆਈ ਵਾਂਟ ਟੂ ਮੇਕ ਮਨੀ, ਆਈ ਵਾਂਟ ਟੂ ਪੇ ਮਾਈ ਟਿਕਟ ਨਾਓ। ਠੀਕ ਹੈ, ਤੇ ਥੈਂਕ ਯੂ ਸੋ ਮਚ, ਬਹੁਤ ਕੁਝ ਕਰ ਜਾਂਦੇ ਆ। ਬਿਲਕੁਲ ਬਿਲਕੁਲ, ਬਹੁਤ ਵਧੀਆ, ਥੈਂਕ ਯੂ ਸੋ ਮਚ ਜਸੀ ਜੀ। ਐਂਡ ਲੈਟਸ ਸੀ ਹੋਰ ਕੀ ਕਹਿ ਰਹੇ ਨੇ, ਸਪੈਸ਼ਲੀ ਯੂ نو ਈਗੋ ਐਂਡ। ਹੈਲੋ, ਹਾਂਜੀ ਹੈਲੋ, ਹਾਂਜੀ ਸਤਿਕਾਰ, ਹਾਂਜੀ ਸਤਿਕਾਰ, ਹਰਮਿੰਦਰ ਜੀ ਦੱਸੋ। ਹਾਂਜੀ ਮੈਂ ਕਹਿ ਰਹੀ ਆ ਕਿ ਮੈਂ ਪਹਿਲੇ ਸੈਲਫ ਰਿਸਪੈਕਟ ਤੇ ਆਵਾਂਗੀ। ਓਕੇ, ਸੈਲਫ ਰਿਸਪੈਕਟ ਹੈ ਗਿਆ ਪ੍ਰਾਈਡ ਇਨ ਸੈਲਫ ਇਨ ਗੁੱਡ ਵੇ। ਓਕੇ, ਹਾਂਜੀ ਜੇ ਤੁਸੀਂ ਆਪਣੀ, ਹਰ ਕੋਈ ਚਾਹੁੰਦਾ ਕਿ ਮੇਰੀ ਇੱਜ਼ਤ ਹੋਵੇ, ਤੇ ਜੇ ਤੁਸੀਂ ਚਾਹੁੰਦੇ ਹੋ ਮੇਰੀ ਇੱਜ਼ਤ ਹੋਵੇ ਤੇ ਤੁਸੀਂ ਦੂਸਰੇ ਦੀ ਵੀ ਇੱਜ਼ਤ ਕਰੋਗੇ। ਜਦ ਤੱਕ ਤੁਸੀਂ ਆਪਣੀ ਇੱਜ਼ਤ ਨਹੀਂ ਕਰੋਗੇ ਤੁਸੀਂ ਦੂਸਰੇ ਦੀ ਇੱਜ਼ਤ ਨਹੀਂ ਕਰ ਸਕਦੇ। ਸੋ ਪ੍ਰਾਈਡ ਇਨ ਸੈਲਫ ਇਨ ਗੁੱਡ ਵੇ। ਓਕੇ, ਉਹਦੇ ਨਾਲ ਇਹ ਹੁੰਦਾ ਹੈ ਕਿ ਤੁਸੀਂ ਆਪਣੀ ਵਰਦੀਨੈਸ, ਇਟਸ ਵਰਦੀਨੈਸ, ਆਈਡੈਂਟੀਫਾਈ ਯੋਰ ਵਰਦੀਨੈਸ। ਠੀਕ ਹੈ, ਮੈਂ ਕਿੰਨਾ ਵਰਦੀ ਆ। ਹਾਂਜੀ, ਤੇ ਈਗੋ ਹੈਗਾ ਸ਼ੋਇੰਗ ਸੈਲਫ ਰਿਸਪੈਕਟ, ਸੈਲਫ ਇੰਪੋਰਟੈਂਸ, ਨਾਟ ਸੈਲਫ ਰਿਸਪੈਕਟ, ਇਟਸ ਸੈਲਫ ਇੰਪੋਰਟੈਂਸ ਕਿ ਆਈ ਐਮ ਸਮਥਿੰਗ। ਇਹ ਤੁਹਾਡੀ ਮਨ ਦੇ ਵਿੱਚ ਇੱਕ ਪਿਕਚਰ ਪੇਂਟ ਕੀਤੀ ਹੋਈ ਹੈ ਦਿਮਾਗ ਵਿੱਚ ਕਿ ਮੈਂ ਕੁਛ ਹੈ ਵਾਂ, ਮੈਂ ਇੰਟੈਲੀਜੈਂਟ ਆ ਵਾਂ, ਮੈਂ ਬਹੁਤ ਪੈਸੇ ਵਾਲਾ ਵਾਂ, ਮੈਂ ਬਹੁਤ ਪਾਵਰ ਵਾਲਾ ਵਾਂ, ਮੇਰੇ ਕੋਲ ਬੜੀ ਸਟਰੈਂਥ ਹੈਗੀ ਹੈ। ਤੇ ਉਹ ਜਿਹੜੀ ਤੁਹਾਡੀ ਪਿਕਚਰ ਹੈ ਜਿਹੜੀ ਹੈ ਉਹ ਤੁਹਾਡੀ ਵੱਧਦੀ ਜਾਂਦੀ ਹੈ, ਘਟਦੀ ਨਹੀਂ ਹੈ ਕਦੇ ਵੀ। ਤੇ ਜਿਹੜੇ ਜਿਸ ਵਕਤ ਸਾਡੇ ਕੋਲ ਸੈਲਫ ਰਿਸਪੈਕਟ ਹੈਗੀ ਹੈ ਤੇ ਅਸੀਂ ਇੱਕ ਜਿਹੜਾ ਬੰਦਾ ਈਗੋ ਵਾਲਾ ਤੁਹਾਡੇ ਨਾਲ ਗੱਲ ਕਰ ਰਿਹਾ ਜੀ, ਤੁਸੀਂ ਸਮਝੋਗੇ ਕਿ ਇਹਦੇ ਵਿੱਚ ਈਗੋ ਹੈਗੀ ਤੇ ਉਹ ਬੰਦਾ ਉਹਦੇ ਨਾਲ ਬੈਸੇਗਾ ਨਹੀਂ, ਉਸ ਉਹਦੇ ਨਾਲ ਨਹੀਂ ਜਾਏਗਾ, ਉਹ ਬੈਕਅਪ ਕਰ ਜਾਏਗਾ ਸੈਲਫ ਰਿਸਪੈਕਟ ਕਰਕੇ। ਠੀਕ ਹੈ, ਬਹੁਤ ਵਧੀਆ। ਸੋ ਈਗੋ ਜਿਹੜੀ ਹੈ ਉਹ ਫਾਲਸ ਇਮੇਜ ਹੈ ਕਿ ਇੱਕ ਇਮੇਜ ਹੀ ਬਣੀ ਹੋਈ ਹੈ ਔਰ ਉਹਨੂੰ ਤੁਸੀਂ ਬੋਸਟ ਜਿਵੇਂ ਕਹਿੰਦੇ ਆ ਨਾ ਉਸ ਤਰ੍ਹਾਂ ਕਰਦੇ ਰਹਿੰਦੇ ਹੋ, ਬਟ ਔਨ ਦਾ ਅਦਰ ਹੈਂਡ ਜਿਹੜੀ ਸੈਲਫ ਰਿਸਪੈਕਟ ਹੈ ਉਹ ਆਪਣੀ ਵੀ ਕਰਦੀ ਹੈ ਤੇ ਦੂਜਿਆਂ ਦੀ ਵੀ ਕਰਦੀ ਹੈ ਰਿਸਪੈਕਟ। ਜਿਹੜੀ ਈਗੋ ਹੈ ਉਹ ਸੈਲਫ ਪੇਂਟਡ ਇਮੇਜ ਹੈ, ਤੁਸੀਂ ਆਪਣੇ ਵਾਸਤੇ ਬਣਾਈ ਹੋਈ ਹੈ, ਲੋਕੀ ਤੁਹਾਨੂੰ ਨਹੀਂ ਸਮਝਦੇ, ਉਹ ਤੁਹਾਡੀ ਸੈਲਫ ਪੇਂਟਡ ਇਮੇਜ ਹੈ, ਉਹ ਤੁਸੀਂ ਵਧਾਉਂਦੇ ਹੀ ਜਾਂਦੇ ਹੋ ਮੈਂ ਆਈ ਐਮ ਸਮਥਿੰਗ, ਆਈ ਐਮ ਸਮਥਿੰਗ, ਕਿਉਂਕਿ ਬਿਕੋਜ਼ ਹਾਂਜੀ ਉਹ ਰੀਅਲਿਸਟਿਕ ਹੈ, ਉਹਦੇ ਵਿੱਚ ਸੌਰੀ ਕਹਿਣਾ ਵੀ ਹੈ, ਉਹਦੇ ਵਿੱਚ ਆਪਣੀ ਗਲਤੀ ਮੰਨ ਲੈਣਾ ਵੀ ਹੈ। ਜਿਹੜਾ ਬੰਦਾ ਗਲਤੀ ਮੰਨ ਲੈਂਦਾ ਹੈ, ਰੀਅਲਿਸਟਿਕ ਇਮੇਜ ਹੈ ਕਿ ਹਾਂ ਮੈਂ ਇੰਪਰਫੈਕਟ ਹੋ ਸਕਦਾ, ਮੈਂ ਇਹ ਗਲਤੀ ਕੀਤੀ ਹੈ। ਬੜੀ ਵਾਰੀ ਸੁਣਿਆ ਕਿ ਜਿਹੜਾ ਬੰਦੇ ਈਗੋ 'ਚ ਹੈ ਨਾ ਉਹ ਗਲਤੀ ਨਹੀਂ ਮੰਨਣਗੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਹ ਛੋਟੇ ਹੋ ਜਾਣਗੇ ਉਹਦੇ ਵਿੱਚ। ਆਈ ਐਮ ਰਾਈਟ, ਆਈ ਐਮ ਆਲਵੇਜ਼ ਰਾਈਟ, ਯੂ ਆਰ ਰੋਂਗ, ਹਾਂਜੀ ਉਹ ਹਮੇਸ਼ਾ ਹੁੰਦਾ। ਸੈਲਫ ਰਿਸਪੈਕਟ ਵਿੱਚ ਤੁਸੀਂ ਆਪਣੀ ਇੱਜ਼ਤ ਕਰਦੇ ਹੋ ਤਾਂ ਹੀ, ਦੂਜਿਆਂ ਦੀ ਇੱਜ਼ਤ ਕਰਦੇ ਹੋ ਤਾਂ ਹੀ ਤੁਸੀਂ ਆਪਣੀ ਵੀ ਇੱਜ਼ਤ ਕਰਵਾ ਸਕਦੇ ਹੋ। ਸੋ ਸੈਲਫ ਰਿਸਪੈਕਟ ਜਿਹੜੀ ਹੈ ਉਹ ਹਮੇਸ਼ਾ ਪ੍ਰਾਈਡ ਇਨ ਸੈਲਫ ਇਨ ਗੁੱਡ ਵੇਜ਼ ਹੈ, ਗਲਤ ਵੇਜ਼ 'ਚ ਨਹੀਂ ਹੈ। ਇਹਦੇ ਵਿੱਚ ਤੁਹਾਡਾ ਸਾਰੇ ਵੀ ਆਏਗਾ, ਓ ਆਈ ਐਮ ਸੌਰੀ ਇਫ ਆਈ ਡਿਡ ਸਮਥਿੰਗ ਰੋਂਗ। ਰਾਈਟ, ਆਈ ਮੀਨ ਇਟਸ ਮੋਰ ਰੀਅਲਿਸਟਿਕ। ਬਹੁਤ ਵਧੀਆ, ਥੈਂਕ ਯੂ ਸੋ ਮਚ ਜੀ। ਫਿਰ ਵੀ ਕੁਛ ਵੀ ਧਿਆਨ ਆਏ ਜ਼ਰੂਰ ਗੱਲ ਦੁਬਾਰਾ ਕਾਲ ਕਰੋ ਕਿਉਂਕਿ ਗੱਲ ਕਰਦੇ ਕਰਦੇ ਕਿੱਥੇ ਸਾਡਾ ਯੂ ਨੋ ਥੋਟਸ ਹੋਰ ਚਲੀਆਂ ਜਾਂਦੀਆਂ। ਸੋ ਇੱਕ ਦੂਜੇ ਪਾਸੇ ਦੇਖੀਏ ਤਾਂ ਈਗੋ ਇੱਕ ਅਨਹੈਲਦੀ ਅਟੈਚਮੈਂਟ ਹੈ ਟੂ ਸੈਲਫ ਕਿ ਹਾਂ ਮੈਂ ਇਹ ਹਾਂ, ਪਰ ਉਹਦੇ ਨਾਲ ਅਟੈਚਮੈਂਟ ਇੰਨੀ ਹੈ ਕਿ ਕੁਛ ਵੀ ਹੋਏ ਮੈਂ ਉਹ ਈਗੋ ਮੇਨਟੇਨ ਰੱਖਾਂ, ਉਹ ਇਮੇਜ ਮੇਨਟੇਨ ਰੱਖਾਂ, ਪਰ ਅੱਗੇ ਪਿੱਛੇ ਉਹ ਜੋ ਮਰਜ਼ੀ ਹੋਈ ਜਾ ਰਿਹਾ, ਭਾਵੇਂ ਉਹ ਚੀਜ਼ ਹੈ ਰਾਈਟ ਕਿ ਨਹੀਂ, ਉਹ ਟਰੁੱਥਫੁੱਲ ਹੈ ਭਾਵੇਂ ਉਹ ਫੇਕ ਹੈ, ਭਾਵੇਂ ਕਿਸੇ ਨੂੰ ਦੁੱਖ ਹੋ ਰਿਹਾ, ਭਾਵੇਂ ਤੁਸੀਂ ਕਿਸੇ ਨੂੰ ਨੀਚਾ ਦਿਖਾ ਰਹੇ ਹੋ,
ਯੂ نو ਸਮਟਾਈਮਸ ਤੁਸੀਂ ਆਪ ਵੱਡਾ ਬਣਨ ਵਾਸਤੇ ਦੂਸਰੇ ਨੂੰ ਨੀਚਾ ਦਿਖਾ ਰਹੇ ਹੋ, ਉਹਦੇ ਜੈਲਸੀ ਇਨਵੋਲਵਡ ਹੈ, ਉਹਦੇ 'ਚ ਯੂ نو ਕੰਪੀਟੀਸ਼ਨ ਇਨਵੋਲਵਡ ਹੈ, ਪਰ ਉਹਦਾ ਔਨ ਦਾ ਅਦਰ ਹੈਂਡ ਸੈਲਫ ਰਿਸਪੈਕਟ ਦੇ ਵਿੱਚ ਤੁਸੀਂ ਆਪ ਆਪਣੀ ਇੱਜ਼ਤ ਕਰਦੇ ਹੋ, ਪਰ ਤੁਹਾਨੂੰ ਇਹ ਨਹੀਂ ਲੱਗਦਾ ਕਿ ਸਾਰੇ ਜਿਹੜੇ ਹੈ ਤੁਹਾਡੇ ਤੋਂ ਘੱਟ ਨੇ, ਕਿਉਂਕਿ ਤੁਸੀਂ ਉਹਨਾਂ ਦੀ ਵੀ ਉਨੀ ਰਿਸਪੈਕਟ ਕਰਦੇ ਹੋ, ਯੂ ਰਿਸਪੈਕਟ ਦ ਸੋਲ। ਸੋ ਕੋਈ ਸਕਿੱਲ ਵੀ ਹੈ, ਅਗਰ ਤੁਹਾਨੂੰ ਪ੍ਰਾਈਡ ਹੈ, ਜਿਸ ਤਰ੍ਹਾਂ ਹਰਮਿੰਦਰ ਜੀ ਨੇ ਕਿਹਾ, ਯੂ ਪ੍ਰਾਊਡ ਆਫ ਯੂਰ ਸਕਿੱਲ ਕਿ ਹਾਂ ਮੈਨੂੰ ਕੌਨਫੀਡੈਂਸ ਹੈ, ਆਈ ਐਮ ਪ੍ਰਾਊਡ ਆਫ ਵਾਟ ਆਈ ਡੂ, ਅਤੇ ਤੁਹਾਨੂੰ ਲੱਗਦਾ ਕਿ ਦੂਸਰਾ ਬੰਦਾ ਜਿਹੜਾ ਨਹੀਂ ਵੀ ਕਰ ਰਿਹਾ ਨਾ, ਉਹਨਾਂ ਨੂੰ ਤੁਸੀਂ ਸਿਖਾਉਣ ਨੂੰ ਤਿਆਰ ਹੋ, ਤੁਸੀਂ ਉਹਨਾਂ ਨੂੰ ਦੇਖਦੇ ਹੋ ਕਿ ਉਹਨਾਂ ਦੇ 'ਚ ਪੋਟੈਂਸ਼ੀਅਲ ਹੈ, ਮੇ ਬੀ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਸੋ ਉਹਨਾਂ ਨੂੰ ਮੌਕਾ ਦੇਣ ਨੂੰ ਤਿਆਰ ਹੋ ਤੁਸੀਂ। ਉਹ ਹੈਗੀ ਹੈ ਸੈਲਫ ਰਿਸਪੈਕਟ। ਇਨਸਿਕਿਉਰ ਨਹੀਂ ਹੈ ਸੈਲਫ ਰਿਸਪੈਕਟ ਕਿ ਹਾਂ ਮੈਂ ਅਗਰ ਦੱਸ ਦਾਂਗਾ ਤਾਂ ਉਹ ਮੇਰੇ ਤੋਂ ਬੈਟਰ ਹੋ ਜਾਏਗਾ, ਉਹਦੇ 'ਚ ਇਨਸਿਕਿਉਰਿਟੀ ਨਹੀਂ ਹੈ। ਲੈਟ ਮੀ ਟੇਕ ਅ ਸ਼ੋਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ। ਓਵਰਆਲ ਦੇਖਿਆ ਜਾਏ ਤਾਂ ਓਵਰ ਦਾ ਈਅਰਸ ਯੂ ਨੋ ਸਾਨੂੰ ਇੱਕ ਹਿਊਮਨ ਸਪੀਸ਼ੀਜ਼ ਨੂੰ ਨਾ ਸਿਕਿਉਰਿਟੀ ਕੰਪਲੈਕਸ ਵੀ ਹੈ, ਲੱਗਦਾ ਹੈ ਕਿ ਅਸੀਂ ਇਨਹੈਰੈਂਟ ਕੀਤਾ ਸਾਡੇ ਪੁਰਖਾਂ ਤੋਂ, ਅਸੀਂ ਵੀ ਇਨਹੈਰੈਂਟ ਕੀਤਾ ਕਿ ਅਸੀਂ ਬੜਾ ਕੁਛ ਹੈਗੇ ਹਾਂ। ਕਿਤੇ ਸਾਇੰਟਿਫਿਕ ਸਟੱਡੀ ਆ ਰਹੀ ਸੀ, ਔਰ ਪਿੱਛੇ ਕਿਤੇ ਯੂ ਨੋ ਸਤਿਗੁਰੂ ਜੀ ਦੀ ਵੀਡੀਓ ਵੀ ਕੋਟ ਕਰ ਰਹੇ ਹਾਂ ਉਹ ਸਾਇੰਟਿਫਿਕ ਫੈਕਟਸ ਨੂੰ, ਕਿ ਬੀਜ਼ ਜਿਹੜੇ ਹਨੀ ਬੀਜ਼ ਹੈ ਉਹ ਅਗਰ ਸਾਰੇ ਖਤਮ ਹੋ ਜਾਣ ਪੂਰੀ ਦੁਨੀਆ ਦੇ ਵਿੱਚ, ਤਾਂ 1.5 ਸਾਲ ਦੇ ਵਿੱਚ ਅਰਥ ਦੇ ਸਾਰਾ ਕੁਛ ਖਤਮ ਹੋ ਜਾਏਗਾ, ਇੱਕ ਜਿਹੜਾ ਸਾਈਕਲ ਹੈਗਾ ਉਹ ਡਿਸਟਰਬ ਇੰਨਾ ਜ਼ਿਆਦਾ ਹੋ ਜਾਏਗਾ। ਔਰ ਅਗਰ ਇਨਸੈਕਟਸ ਖਤਮ ਹੋ ਜਾਣ ਤਾਂ ਮੇ ਬੀ 3 to 4 years ਦੇ ਵਿੱਚ ਸਾਰਾ ਪਲੈਨਟ ਜਿਹੜਾ ਹੈ ਸਭ ਖਤਮ ਹੋ ਜਾਏਗਾ। ਅਗਰ ਹਿਊਮਨ ਸਪੀਸ਼ੀਜ਼ ਖਤਮ ਹੋ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਕਿ ਸਾਰਾ ਬਾਕੀ ਦਾ ਪਲੈਨਟ ਹੈ ਨਾ ਫਲਰਿਸ਼ ਕਰੇਗਾ, ਅਤੇ ਅਸੀਂ ਇੰਨੇ ਇੰਪੋਰਟੈਂਟ ਕਿਵੇਂ ਹੋਏ? ਬਟ ਸਾਡੀ ਜਿਹੜੀ ਫੀਲਿੰਗ ਹੈ ਕਿ ਅਸੀਂ ਸਾਰਿਆਂ ਤੋਂ ਬੈਟਰ ਹੈ, ਇਹ ਸਾਡਾ ਜਿਹੜਾ ਯੂ ਨੋ ਮਿਲਿਆ ਹੈ, ਬਹੁਤ ਸਾਨੂੰ ਸਪੈਸ਼ਲ ਹਾਂ ਅਸੀਂ, ਇਸ ਪਿੱਛੇ ਮਿਲਿਆ ਇਹ ਜਿਹੜਾ ਜਾਮਾ ਮਿਲਿਆ, ਜਿਹੜਾ ਸਾਨੂੰ ਜ਼ਿੰਦਗੀ ਮਿਲੀ ਹੈ ਹਿਊਮਨ ਫੋਰਮ ਦੇ ਵਿੱਚ, ਉਹ ਬੈਸਟ ਹੈ। ਆਈ ਨੋ ਉਹ ਇੱਕ ਇੰਪੋਰਟੈਂਸ ਸਾਡੇ ਵਾਸਤੇ ਇੱਕ ਸ਼ਾਇਦ ਜ਼ਰੂਰੀ ਵੀ ਸੀ ਸਰਵਾਈਵਲ ਵਾਸਤੇ, ਕਿਉਂਕਿ ਅਸੀਂ ਟੂ ਬਿਗਿਨ ਵਿਦ ਯੂ ਨੋ ਅਟੈਕ ਸਾਰੇ ਵਾਇਲਡ ਐਨੀਮਲਸ ਨਾਲ ਹੋਣਾ, ਅਗਰ ਤੁਸੀਂ ਸਰਵਾਈਵਲ ਸੋਚੋ ਕਿ ਨਹੀਂ ਮੈਂ ਤਾਂ ਕੁਛ ਵੀ ਨਹੀਂ ਹਾਂ ਔਰ ਯੂ ਨੋ ਪਏ ਰਹੋ ਔਰ ਦੇਲ ਈਟ ਯੂ ਅਪ, ਤਾਂ ਫਿਰ ਤਾਂ ਤੁਸੀਂ ਐਕਸਟਿੰਕਟ ਹੋ ਹੀ ਜਾਣਾ ਸੀ। ਪਰ ਅਸੀਂ ਕੁਛ ਸੋਚਿਆ ਆਪਣੇ ਆਪ ਨੂੰ ਕਿ ਹਾਂ ਕੁਛ ਕਰ ਸਕਦੇ ਹਾਂ, ਸੋ ਵਾਇਲ ਸੇਇੰਗ ਦੈਟ ਕਿ ਇੰਨੇ ਇੰਪੋਰਟੈਂਟ ਅਸੀਂ ਪਤਾ ਨਹੀਂ ਹੈ ਕਿ ਨਹੀਂ ਹੈ ਜਿੰਨਾ ਅਸੀਂ ਸੋਚਦੇ ਹਾਂ, ਬਟ ਸਾਡਾ ਬ੍ਰੇਨ ਜਿਹੜਾ ਹੈ ਡੈਫੀਨੇਟਲੀ ਉਹ ਇੱਕ ਬਹੁਤ ਜ਼ਿਆਦਾ ਸੁਪੀਰੀਅਰ ਬ੍ਰੇਨ ਬਾਕੀ ਸਪੀਸ਼ੀਜ਼ ਤੋਂ ਲੱਗਦਾ ਹੈ ਹਾਲੇ ਤੱਕ ਕਿ ਰੱਬ ਨੇ ਸਾਨੂੰ ਦਿੱਤਾ ਹੈ। ਸੋ ਉਹੀ ਅਹਿਸਾਸ ਕਿ ਅਸੀਂ ਕਰਨ ਯੋਗ ਬਹੁਤ ਹਾਂ, ਇਹ ਨਹੀਂ ਕਿ ਸਾਰਿਆਂ ਤੋਂ ਬੈਸਟ ਹਾਂ, ਹਰ ਚੀਜ਼ ਵਿੱਚ ਬੈਸਟ ਹਾਂ, ਪਰ ਸਾਡੇ 'ਚ ਬੜਾ ਪੋਟੈਂਸ਼ੀਅਲ ਹੈ ਔਰ ਸਾਨੂੰ ਉਹਨੂੰ ਐਕਸਪਲੋਰ ਕਰਨਾ ਚਾਹੀਦਾ। ਸੋ ਦਿਸ ਇਜ਼ ਅ ਲਿਟਲ ਬਿਟ ਹਾਓ ਵੀ ਹੈਵ ਟੂ ਥਿੰਕ ਅਬਾਊਟ ਇਟ, ਕਿ ਈਗੋ 'ਚ ਰਹੀਏ ਕਿ ਹਾਂ ਅਸੀਂ ਸਭ ਤੋਂ ਵੱਡੇ ਹਾਂ, ਦੈਟਸ ਇਟ, ਅਸੀਂ ਸਭ ਦਾ ਯੂ ਨੋ ਹੁਣ ਤੱਕ ਕਰਦੇ ਆਏ ਹਾਂ, ਹੁਣ ਵੀ ਕਰ ਰਹੇ ਹਾਂ ਕਿ ਐਨੀਮਲਸ ਨੂੰ ਯੂਜ਼ ਕਰਦੇ ਹਾਂ ਆਪਣੇ ਬੈਨੀਫਿਟ ਵਾਸਤੇ, ਹੋਰ ਵੀ ਸਾਰੀ ਜਿਹੜੀ ਸਪੀਸ਼ੀਜ਼ ਹੈਗੀਆਂ ਉਹਨਾਂ ਨੂੰ ਆਪਣੇ ਬੈਨੀਫਿਟ ਵਾਸਤੇ ਯੂਜ਼ ਕਰਦੇ ਹਾਂ, ਬਟ ਸਟਿਲ ਇੱਕ ਇਹ ਫੀਲਿੰਗ ਕਿ ਸ਼ਾਇਦ ਅਸੀਂ ਉਹਨਾਂ ਦਾ ਵੀ ਫਾਇਦਾ ਤਾਂ ਉਠਾ ਫਾਇਦਾ ਕਰ ਸਕਦੇ ਹਾਂ ਕਿਉਂਕਿ ਵੀ ਹੈਵ ਬ੍ਰੇਨਸ। ਸੋ ਇੱਕ ਰਿਅਲਿਸਟਿਕ ਅਪਰੋਚ ਇਸ ਚੀਜ਼ ਵਾਸਤੇ ਓਵਰਆਲ ਬੜੀ ਜ਼ਰੂਰੀ ਹੈ। ਲੈਟਸ ਸੀ ਹੋਰ ਸਾਰੇ ਕੀ ਕਹਿ ਰਹੇ ਨੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਜੀ? ਜਸਵਿੰਦਰ ਬੋਲ ਰਹੀ ਹਾਂ ਜੀ, ਹੋਰ ਸੁਣਾਓ? ਹਾਂਜੀ ਬਹੁਤ ਵਧੀਆ, ਦੱਸੋ ਕੀ ਕਹਿੰਦੇ ਹੋ? ਮੈਂ ਜੀ ਤਾਂ ਸੋਚਦੀ ਹਾਂ ਵੀ ਜਿੱਦਾਂ ਆਪਣਾ ਜੇ ਆਪਾਂ ਕਹੀਏ ਵੀ ਈਗੋ, ਜਿਸ ਚੀਜ਼ ਆਪਾਂ ਈਗੋ ਨੂੰ ਕਹੀਏ ਵੀ ਇਹ ਈਗੋ ਆ ਨਾ, ਈਗੋ ਕਿਸੇ ਚੀਜ਼ ਦਾ ਵੀ ਹੋ ਸਕਦਾ ਆਪਾਂ ਨੂੰ, ਹਨਾ? ਓਕੇ, ਜਿੱਦਾਂ ਵੀ ਕਹਿ ਲਓ ਆਪਾਂ ਕੋਈ ਚੰਗਾ ਰੁਤਬਾ ਆ ਤਾਂ ਵੀ ਹੋ ਸਕਦਾ, ਚੰਗੇ ਕੋਲ ਕਾਰਾਂ ਗੱਡੀਆਂ ਘਰ ਬਾਰ ਪੈਸਾ ਧੇਲਾ ਸਭ ਕੁਛ ਆ, ਈਗੋ ਉਸ ਚੀਜ਼ ਦਾ ਵੀ ਹੋ ਸਕਦਾ, ਸੋਹਣੀ ਗ੍ਰੇਟ ਪਰਸਨੈਲਿਟੀ ਆ ਉਸ ਚੀਜ਼ ਦਾ ਵੀ ਈਗੋ ਹੋ ਸਕਦਾ, ਹਨਾ? ਹਰ ਕੰਮ ਦੇ ਚਿੰਨ ਪਾਉਣੀ ਆ ਉਸ ਚੀਜ਼ ਦਾ ਵੀ ਈਗੋ ਹੋ ਸਕਦਾ, ਹਨਾ? ਪਰ ਇਹਨਾਂ ਇਸ ਚੀਜ਼ਾਂ ਦੇ ਨਾਲ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਕਈ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਹੈਗੇ ਆ, ਉਹਨਾਂ ਦਾ ਆਪਣਾ ਸੁਭਾਅ ਇੱਦਾਂ ਦਾ ਹੁੰਦਾ ਆ ਕਿ ਉਹ ਉਸ ਚੀਜ਼ ਨੂੰ ਇਧਰਲੇ ਈਗੋ ਵਾਲੇ ਪਾਸੇ ਨੂੰ ਨਹੀਂ ਲੈ ਕੇ ਜਾਣ। ਉਹ ਹਰ ਬੰਦੇ ਦੀ ਜਿੱਦਾਂ ਜਿੱਦਾਂ ਵੀ ਉਦਾਹਰਨ ਦੇ ਤੌਰ ਤੇ ਕਹਿ ਲਓ ਕਿ ਕੋਈ ਚੰਗੇ ਸੋਹਣੇ ਰੁਤਬੇ ਤੇ ਕੰਮ ਕਰ ਰਿਹਾ, ਹਨਾ, ਸੋਹਣੀ ਜੋਬ ਆ ਉਸ ਦੀ,
ਜਾਂ ਸੋਹਣੇ ਰੈਂਕ ਤੇ ਕੰਮ ਕਰ, ਉਹ ਹਰ ਦੀ ਹੈਲਪ ਕਰਦਾ, ਕੋਈ ਉਹਦੇ ਵਿੱਚ ਏਦਾਂ ਦਾ ਉਹ ਮਜ਼ਾਜ ਨਹੀਂ ਹੈਗੀ ਕਿ ਮੈਂ ਇੰਨਾ ਵੱਡਾ ਮੇਰੇ ਕੋਲ ਆਇਆ ਮੈਂ ਇਹਦੇ ਤੋਂ ਪਰੇ ਰਵਾਂ, ਖਰਿਆ ਇਹ ਮੇਰੇ ਤੋਂ ਕੋਈ ਡਿਪੈਂਡ ਕਰ ਜਾਊ, ਹੈ ਨਾ, ਉਹ ਉਸ ਚੀਜ਼ ਨੂੰ ਪਰੇ ਰੱਖ ਕੇ ਉਹ ਉਸ ਚੀਜ਼ ਦੀ ਹਰ ਦੀ ਹੈਲਪ ਕਰਨੀ ਚਾਹੀਦੀ, ਅਗਰ ਉਹ ਉਸ ਚੀਜ਼ ਨੂੰ ਹਰ ਇੱਕ ਦਿਨ ਮਲਾਪੜੇ ਵਿੱਚ ਰਹਿੰਦਾ, ਫਿਰ ਉਹ ਕਹਿੰਦਾ ਵੀ ਫਲਾਣਾ ਬੰਦਾ ਬਹੁਤ ਸੁਣ, ਕੋਈ ਵੀ ਆਪਣੇ ਆਂਢ ਗੁਆਂਢ ਕੋਈ ਵੀ ਹੋ ਸਕਦਾ, ਹੈ ਨਾ, ਕਹਿਣਾ ਉਹ ਬੰਦਾ ਬਹੁਤ ਚੰਗਾ, ਕਿਉਂਕਿ ਉਹਨੇ ਹਰ ਇੱਕ ਦੇ ਨਾਲ ਆਪਣਾ ਮਿਲਾਪ, ਆਪਣੀ ਰਿਸਪੈਕਟ, ਆਪਣੀ ਹਰ ਚੀਜ਼ ਨੂੰ ਰੱਖਿਆ, ਹੈ ਨਾ, ਉਹਨੇ ਕਮਾਂਡ ਨਹੀਂ ਕੀਤਾ। ਜੇ ਉਹਨੇ ਆਪਣਾ ਈਗੋ ਇਸ ਚੀਜ਼ ਦਾ ਵੀ ਰੱਖਿਆ, ਈਗੋ ਤਾਂ ਆਪਾਂ ਨੂੰ ਇਹ ਵੀ ਹੋ ਸਕਦਾ ਕਿ ਅਸੀਂ ਇੱਕ ਸੋਹਣੀ ਜਾਤ ਦੇ ਵਿੱਚ ਜਨਮ ਲੈ ਲਿਆ ਤਾਂ ਵੀ ਸਾਡਾ ਉਸ ਚੀਜ਼ ਦਾ ਵੀ ਈਗੋ ਆ ਸਕਦਾ, ਤੇ ਜੇ ਅਸੀਂ ਕੋਈ ਆਪਣੀ ਬ੍ਰਿਕ ਅਨਾਲੋਜੀ ਉਹਦੇ ਨਾਲ ਜੋੜਿਆ ਕਿ ਹਰ ਚੀਜ਼ ਸਾਡੀ ਇੱਕ ਆਈਡੈਂਟੀ ਹੈ, ਕਿ ਪਹਿਲੇ ਕਿਸ ਘਰ ਚ ਜਨਮ ਲਿਆ, ਕੀ ਅਸੀਂ ਚੂਜ਼ ਕੀਤਾ, ਕਿਸ ਰਿਲੀਜਨ ਚ ਲਿਆ, ਕੀ ਅਸੀਂ ਚੂਜ਼ ਕੀਤਾ ਨਹੀਂ ਕੀਤਾ, ਫਿਰ ਵੀ ਸਾਨੂੰ ਉਸ ਚੀਜ਼ ਦਾ ਕਮਾਂਡ ਆ ਜਾਂਦਾ, ਆ ਜਾਂਦਾ, ਹੈ ਨਾ, ਹਾਂ, ਸੋ ਵੀ ਮੈਂ ਸੋ ਉਹ ਈਗੋ ਵਿੱਚ ਫਸਣ ਵਾਲੀ ਗੱਲ ਹੈ, ਤੁਸੀਂ ਲੈ ਸਕਦੇ ਹੋ ਉਹਨੂੰ, ਹਾਂ ਜੀ ਜੀ ਜੀ, ਥੈਂਕ ਯੂ ਸੋ ਮਚ ਜੀ, ਹੋਰ ਵੀ ਕੁਝ ਹੋਏ ਤੇ ਜ਼ਰੂਰ ਕਾਲ ਕਰੋ, ਪਰ ਉਹੀ ਜਿਸ ਤਰ੍ਹਾਂ ਇਹ ਕਹਿ ਰਹੇ ਨੇ, ਕਈ ਸਾਰੀਆਂ ਚੀਜ਼ਾਂ ਸਾਡੀਆਂ ਸ਼ੁਰੂਆਤ ਤੋਂ ਜਦੋਂ ਅਸੀਂ ਬਚਪਨ ਤੋਂ, ਨਾਮ, ਕਿਹੜੇ ਘਰ 'ਚ ਜਨਮ ਲਿਆ, ਕਿਹੜੇ ਰਿਲੀਜਨ 'ਤੇ ਲਿਆ, ਕਈ ਵਾਰੀ ਸ਼ਹਿਰ, ਅੱਜ ਕੱਲ੍ਹ ਤੁਸੀਂ ਕਈ ਵਾਰੀ ਬੱਚਿਆਂ ਨੂੰ ਗੱਲ ਕਰੋ ਨਿਊ ਜਰਸੀ, ਨਿਊ ਯੋਰਕ, ਉਹ ਕਹਿੰਦੇ ਨਿਊ ਜਰਸੀ ਵਾਲਿਆਂ, ਨਹੀਂ ਨਹੀਂ ਨਹੀਂ, ਮਤਲਬ ਅਸੀਂ ਬਿਨਾਂ ਗੱਲ ਤੋਂ ਹੀ ਅਚਾਨਕ ਅਸੀਂ ਇਸ ਸ਼ਹਿਰ 'ਚ ਆਏ ਹਾਂ, ਵੱਸ ਗਏ ਹਾਂ, ਪਰ ਉਹਦਾ ਵੀ ਪ੍ਰਾਈਡ, ਯੂ ਨੋ, ਨੈਸ਼ਨੈਲਿਟੀ ਦਾ ਪ੍ਰਾਈਡ, ਕੰਟਰੀ ਦਾ, ਕੋਂਟੀਨੈਂਟ ਦਾ, ਅਮੈਰੀਕਾ ਤੋਂ ਆਇਆ ਸੀ, ਅਸੀਂ ਤਾਂ ਇੰਡੀਆ ਤੋਂ ਹਾਂ, ਉਹ ਸਾਰੀਆਂ ਸਾਰੀਆਂ ਜਿਹੜੀਆਂ ਆਈਡੈਂਟੀਟੀਜ਼, ਉਂਝ ਅਸੀਂ ਆਈਡੈਂਟੀਟੀਜ਼ ਹੈਗੀਆਂ, ਪਰ ਉਸ ਸਾਰੀਆਂ ਚੀਜ਼ਾਂ ਦਾ ਜਿਹਦੇ 'ਚ ਸਾਡਾ ਕੋਈ ਸਾਡੀ ਸਮਾਰਟਨੈਸ ਦਾ ਹਿੱਸਾ ਨਹੀਂ ਹੈ, ਸਾਡੀ ਯੂ ਨੋ ਚੂਜ਼ ਨਹੀਂ ਕੀਤਾ ਅਸੀਂ, ਸਾਡੀ ਕੋਈ ਇਹ ਨਹੀਂ ਸੀ ਕਿ ਅਸੀਂ ਬੜੇ ਸਿਆਣੇ ਸੀ ਇਸ ਪਿੱਛੇ ਅਸੀਂ ਇਸ ਘਰ 'ਚ ਜਨਮ ਲਿਆ ਜਾਂ ਇਸ ਸ਼ਹਿਰ 'ਚ ਵੱਸਦੇ ਪਏ ਹਾਂ, ਉਹ ਸਾਰੀਆਂ ਚੀਜ਼ਾਂ ਨਹੀਂ ਹੈ, ਕੋਈ ਆਪਣੀ ਚੀਜ਼ ਨਹੀਂ ਹੈ ਜਿਹਦੇ ਕਰਕੇ ਉਹ ਸਾਰਾ ਕੁਝ ਹੋ ਰਿਹਾ, ਫਿਰ ਵੀ ਉਹ ਸਾਡੀ ਜਿਹੜੀ ਬਣ ਜਾਂਦੀ ਹੈ ਕਿ ਸਾਡੀ ਪ੍ਰਾਈਡ ਕਹਿ ਲਓ ਜਾਂ ਈਗੋ ਕਹਿ ਲਓ, ਇੱਕ ਉਹਦੇ ਵਿੱਚ ਅਸੀਂ ਪੋਲਿਸ਼ ਕਰਦੇ ਰਹਿੰਦੇ ਉਹਨੂੰ, ਆਈਡੈਂਟੀਟੀਜ਼ ਨੂੰ ਸਾਰੀ ਉਮਰ, ਉਹ ਕਹਿੰਦੇ ਨੇ ਕਿ ਅਸੀਂ ਉਸੇ ਚੀਜ਼ ਨੂੰ, ਇੱਕ ਅਗਰ ਪ੍ਰੋਫੈਸ਼ਨਲ ਵੀ ਹੈ, ਮੈਂ ਇਹ ਬਣ ਗਈ ਹਾਂ, ਹੁਣ ਮੈਂ ਇਸ ਤੋਂ ਬੈਟਰ ਬਣਨਾ, ਸੋ ਇੱਕ ਅੱਛਾ ਇੱਕ ਡਾਕਟਰ ਬਣਿਆ, ਅਤੇ ਉਹ ਕਹਿੰਦੇ ਡਾਕਟਰ, ਅੱਛਾ ਡਾਕਟਰ, ਸੋ ਉਹ ਜਿਹੜੀ ਪੋਲਿਸ਼ ਕਰਦੇ ਰਹਿੰਦੇ ਹਾਂ ਆਈਡੈਂਟੀਟੀਜ਼ ਨੂੰ, ਉਹਦੇ 'ਚ ਹੀ ਇੰਨਾ ਬਿਜ਼ੀ ਰਹਿੰਦੇ ਹਾਂ ਕਿ ਅਸੀਂ ਆਪਣੀ ਸੋਲ, ਆਪਣੇ ਆਪ ਨੂੰ ਦੇਖਦੇ ਹੀ ਨਹੀਂ, ਐਂਡ ਫਿਰ ਇੱਕ ਕਹਿੰਦੇ ਨੇ ਫੋਰਟ ਆਪਣੇ ਸਰਾਊਂਡਿੰਗ ਬਣਾ ਦਿੰਦੇ ਹਾਂ, ਜੋ ਜਿਸ ਤਰ੍ਹਾਂ ਇਸ ਭੈਣ ਨੇ ਕਿਹਾ ਕਿ ਬਈ ਅਸੀਂ ਇੰਨੇ ਉਹ ਵੱਡੇ ਹੋ ਜਾਂਦੇ ਹਾਂ ਜਿਹੜੇ ਕਿ ਸਕਸੈਸ ਆਪਣੀ ਹੀ ਸਾਡੀ ਦੁਸ਼ਮਣ ਹੋ ਜਾਂਦੀ ਹੈ, ਕਿਉਂਕਿ ਅਸੀਂ ਫਿਰ ਸਾਰਿਆਂ ਤੋਂ ਦੂਰ ਹੋ ਜਾਂਦੇ ਹਾਂ, ਕਿਉਂਕਿ ਅਸੀਂ ਉਸ ਚੀਜ਼ ਦਾ ਪ੍ਰਾਈਡ ਲੈ ਰਹੇ ਹਾਂ, ਉਹ ਚੀਜ਼ਾਂ ਹੋਣ ਦਾ ਕਸੂਰ ਨਹੀਂ ਹੈ, ਜਿਵੇਂ ਭੈਣ ਕਹਿ ਰਹੀ ਕਿ ਜਿਨ੍ਹਾਂ ਕੋਲ ਹੈ ਉਹ ਵੀ ਅਗਰ ਸਾਰਿਆਂ ਨਾਲ ਰਲ ਕੇ ਰਹਿ ਰਹੇ ਔਰ ਸੋਚ ਰਹੇ ਮੇਰੇ ਕੋਲ ਹੈ, ਦੂਜੇ ਨੂੰ ਓਪਰਚੁਨਿਟੀ ਨਹੀਂ ਮਿਲੀ ਤਾਂ ਮੈਂ ਵੰਡਦਾ ਜਿੰਨਾ ਮੈਂ ਵੰਡ ਸਕਦਾ, ਯੂ ਨੋ, ਇਸ ਉਹ ਫੋਰਟਰਸ ਨਹੀਂ ਬਣਾਇਆ ਹੋਇਆ, ਪਰ ਬਾਕੀ ਅਸੀਂ ਸਾਰੇ ਇਸ ਅਹਿਸਾਸ, ਜਦ ਤੱਕ ਸਾਨੂੰ ਅਹਿਸਾਸ ਨਹੀਂ ਹੁੰਦਾ, ਅਸੀਂ ਸਾਰੇ ਉਹ ਇੱਕ ਕਿਲ੍ਹਾ ਬਣਾਇਆ ਹੋਇਆ ਆਪਣੇ ਅਰਾਊਂਡ ਕਿ ਮੈਂ ਇਹ ਹਾਂ, ਮੈਂ ਪ੍ਰੋਫੈਸ਼ਨਲ ਹਾਂ, ਮੈਂ ਕਲੀਨਿਕਲ ਸਾਈਕੋਲੋਜਿਸਟ ਹਾਂ, ਮੈਂ ਯੂ ਨੋ ਟੀ ਵੀ ਐਂਕਰ ਹਾਂ, ਮੈਂ ਬਹੁਤ ਸਮਾਰਟ ਬੱਚਿਆਂ ਦੀ ਮਾਂ ਹਾਂ, ਮੈਂ ਫਲਾਣੇ ਦੀ ਵਾਈਫ ਹਾਂ, ਮੈਂ ਫਲਾਣੇ ਦੀ ਡਾਟਰ ਹਾਂ, ਯੂ ਨੋ ਉਹ ਕਿੰਨਾ ਸਮਾਰਟ ਹੈ, ਸੋ ਆਲ ਦੈਟ, ਉਹ ਸਾਰੀਆਂ ਚੀਜ਼ਾਂ, ਮੈਂ ਨਿਊਯਾਰਕ 'ਚ ਰਹਿੰਦੀ ਹਾਂ, ਸੋ ਸਾਰੀਆਂ ਚੀਜ਼ਾਂ ਸਾਨੂੰ ਇੱਕ ਤਰ੍ਹਾਂ ਨਾਲ ਬਾਕੀ ਸਾਰਿਆਂ ਤੋਂ ਜਿਵੇਂ ਕਿ ਅਲੱਗ ਕਰਨ ਦੀਆਂ ਟੂਲਸ ਬਣ ਜਾਂਦੀਆਂ, ਅਗਰ ਅਸੀਂ ਅਵੇਅਰ ਨਾ ਹੋਈਏ ਕਿ ਇਹ ਸਾਰੀਆਂ ਮੇਰਾ ਕਿੱਤਾ ਨਹੀਂ ਹੈਗਾ, ਬਾਕੀ ਸਾਰੇ ਵੀ ਉਂਝ ਹੀ, ਸੋ ਰਿਸਪੈਕਟਿੰਗ ਅਦਰਸ, ਨੋਟ ਜਸਟ ਥਿੰਕਿੰਗ ਕਿ ਆਈ ਐਮ ਸੁਪੀਰੀਅਰ, ਦੈਟ ਇਜ਼ ਸੈਲਫ ਰਿਸਪੈਕਟ, ਐਂਡ ਉੱਥੇ ਈਗੋ ਆਪਣੀ ਮੈਲਟ ਡਾਊਨ ਹੋਏਗੀ। ਲੈਟ ਮੀ ਟੇਕ ਅ ਸ਼ੋਰਟ ਬ੍ਰੇਕ ਐਂਡ ਕਮ ਬੈਕ। ਸਾਰਿਆਂ ਦਾ ਫਿਰ ਸਵਾਗਤ ਹੈ, ਲੈਟਸ ਸੀ ਹੋਰ ਸਾਰੇ ਕੀ ਕਹਿ ਰਹੇ ਨੇ, ਇਹਨਾਂ ਨੂੰ ਪੁੱਛਦੇ ਹਾਂ। ਹੈਲੋ,
हां जी सत श्री अकाल। सत श्री अकाल जी। कौन बोल रहे हो जी? मैं पूनम गिल गल कर रही हूं जी। हां जी हां जी पूनम जी स्वागत है, दसो की कह रहे हो? मैं तो आज के क्वेश्चन के ऊपर उधर रिप्लाई करना चाहनी हूं। दसो प्लीज गो अहेड। आज का तोड़ा क्वेश्चन ईगो के बारे है ना जी। हां जी हां जी। हां तो मैं यही कहना चाहनी हूं ईगो के बारे कि जदों इंसान दा कुछ बुरा होना हुंदा है तो सब तो पहला उहदे विच ईगो हुंदी है। अच्छा। हां जी ਜਦੋਂ ਵੀ ਅਸੀਂ ਕਿਸੇ ਵਿਨਾਸ਼ ਦੇ ਰਾਹ ਤੇ ਜਾਣ ਵਾਸਤੇ ਤਿਆਰ ਹੁੰਦੇ ਈਗੋ ਸਾਨੂੰ ਵਿਨਾਸ਼ ਦੇ ਰਾਹ ਤੇ ਲੈ ਕੇ ਜਾਂਦੀ ਹੈ। ਓਕੇ। ਤੇ ਮਤਲਬ ਕਿ ਮੇਰਾ ਕਹਿਣਾ ਇਹੀ ਹੈ ਕਿ ਸਾਨੂੰ ਸਾਰੇ ਨੇ ਇਹੀ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਈਗੋ ਨੂੰ ਮਤਲਬ ਅਵਾਇਡ ਕਰੀਏ ਔਰ ਈਗੋ ਤੋਂ ਦੂਰ ਰਹੀਏ, ਕਿਉਂਕਿ ਈਗੋ ਸਾਨੂੰ ਸਾਡੇ ਰਿਲੇਸ਼ਨਸ਼ਿਪ ਤੋਂ, ਸਾਡੇ ਰਿਸ਼ਤਿਆਂ ਤੋਂ, ਸਾਡੀਆਂ ਸਾਰੀਆਂ ਚੀਜ਼ਾਂ ਤੋਂ ਸਾਨੂੰ ਦੂਰ ਕਰ ਦਿੰਦੀ ਹੈ ਐਵਰੀਥਿੰਗ। ਜੀ ਜੀ ਬਿਲਕੁਲ। ਮੈਂ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਈਗੋ ਇੱਕ ਨਾਸ਼ ਹੈ, ਨਾਸ਼ ਹੋਣ ਦਾ ਰਾਹ ਆ ਇਨਸਾਨ ਦਾ। ਹਰ ਇੱਕ ਜਗ੍ਹਾ ਤੋਂ, ਰਿਸ਼ਤਿਆਂ ਤੋਂ, ਜ਼ਿੰਦਗੀ ਤੋਂ, ਹਰ ਰੱਬ ਤੋਂ ਦੂਰ ਕਰਦਾ ਸਾਨੂੰ ਉਸ ਵੈਗਰੂ ਤੋਂ ਜੀ। ਰਾਈਟ ਮੇਰਾ ਆਨਸਰ ਇਹੀ ਆ। ਬਹੁਤ ਵਧੀਆ, ਥੈਂਕ ਯੂ ਸੋ ਮਚ ਪੂਨਮ ਜੀ। ਸੋ ਆਈ ਮੀਨ ਕੁਛ ਐਕਸਪੀਰੀਅੰਸ ਜਾਂ ਕੁਛ ਵੀ ਜਿਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਈਗੋ ਕਰਕੇ ਅਸੀਂ ਬਾਕੀਆਂ ਸਾਰੀਆਂ ਚੀਜ਼ਾਂ ਤੋਂ ਬਹੁਤ ਦੂਰ ਹੋ ਜਾਂਦੇ ਹਾਂ ਔਰ ਸਾਡਾ ਆਪਣਾ ਡਿਸਟਰਕਸ਼ਨ ਹੈ, ਈਗੋ ਡਿਸਟਰਕਟਸ ਯੋਰ ਓਨ ਸੈਲਫ। ਬਟ ਸਤਪਾਲ ਜੀ ਇਹ ਵੀ ਕਹਿੰਦੇ ਆ ਕਿ ਸਿਰਫ ਬੋਸਟ ਕਰਨਾ ਕਿ ਹਾਂ, ਜਿਵੇਂ ਕਹਿੰਦੇ ਨੇ ਡੀਂਗਾ ਮਾਰਨੀਆਂ, ਹੰਕਾ ਮਾਰਨੀਆਂ ਕਿ ਹਾਂ ਮੇਰੇ ਕੋਲ ਇਹ ਹੈ, ਮੇਰੇ ਕੋਲ ਇਹ ਹੈ, ਮੈਂ ਵੱਡਾ, ਉਹ ਹੀ ਸਿਰਫ ਈਗੋ ਨਹੀਂ ਹੈ। ਜਦੋਂ ਅਸੀਂ ਕਹਿੰਦੇ ਹਾਂ ਮੈਂ ਕੁਛ ਨਹੀਂ ਹਾਂ, ਮੈਂ ਬਾਕੀ ਤਾਂ ਬਹੁਤ ਵਧੀਆ ਨੇ, ਮੈਂ ਤਾਂ ਚਰਨਾਂ ਦੀ ਧੂਲ ਹਾਂ। ਮਸਕੀਨ ਜੀ ਨੇ ਵੀ ਬੜੀ ਵਾਰੀ ਇਹ ਜ਼ਿਕਰ ਕੀਤਾ ਕਿ ਮੈਂ ਕਈਆਂ ਨੂੰ, ਕਈਆਂ ਨੇ ਕਹਿਣਾ ਮੈਂ ਤੁਹਾਡੀ ਚਰਨਾਂ ਦੀ ਧੂਲ ਹਾਂ, ਅਤੇ ਜੇ ਮੈਂ ਕੁਛ ਕਹਿ ਦਿੱਤਾ ਤਾਂ ਕਹਿੰਦੇ ਨੇ ਕਿ ਉਹ ਕਹਿੰਦੇ ਮਤਲਬ ਮੂੰਹ ਬਣਾ ਲੈਣਾ ਉਹਨਾਂ ਨੇ। ਉਹ ਵੀ ਈਗੋ ਹੈ ਜਦੋਂ ਤੁਸੀਂ ਸੋਚੋ ਕਿ ਮੈਂ ਕੁਛ ਨਹੀਂ ਹਾਂ, ਮੈਂ ਕੁਛ ਨਹੀਂ ਹਾਂ। ਹੰਬਲਨੈਸ ਜਿਹੜੀ ਹੈ ਉਹ, ਹੰਬਲਨੈਸ, ਫੇਕ ਹੰਬਲਨੈਸ ਜਿਹੜੀ ਹੈ ਉਹ ਵੀ ਈਗੋ ਦਾ ਹੀ ਪਾਰਟ ਹੈ। ਜਦੋਂ ਅਸੀਂ ਕਹਿ ਇਹ ਰਹੇ ਹਾਂ ਪਰ ਸੈਂਸਿਟਿਵ ਹੈ ਈਗੋ, ਕਿਸੇ ਨੇ ਕੁਛ ਕਹਿ ਦਿੱਤਾ ਤਾਂ ਹਰਟ ਹੋ ਗਏ, ਉਹ ਵੀ ਈਗੋ ਹੈ। ਸਿਰਫ ਆਪਣੇ ਆਪ ਨੂੰ ਵੱਡਾ ਕਹਿਣਾ ਜਾਂ ਕਹਿਲਾਉਣਾ ਨਹੀਂ, ਬਟ ਕਿਸੇ ਨੇ ਛੋਟਾ ਜਿਹਾ ਕੁਛ ਕਹਿ ਦਿੱਤਾ ਅਤੇ ਇੰਨੀ ਅਨਸਟੇਬਿਲਿਟੀ ਅੰਦਰ ਕਿ ਉਹਦੇ 'ਚ ਤੁਸੀਂ ਦੁਖੀ ਹੋ ਗਏ ਕਿ ਉਹਨੇ ਮੈਨੂੰ ਇੰਝ ਕਹਿ ਕਿਵੇਂ ਦਿੱਤਾ, ਮੈਨੂੰ ਕਹਿ ਦਿੱਤਾ ਇੰਝ, ਮੈਨੂੰ ਕਿਵੇਂ ਕਹਿ ਸਕਦੇ ਹੈ। ਸੋ ਉੱਥੇ ਵੀ ਮੈਨੂੰ ਹੀ ਹੈ। ਸੋ ਜਾਂ ਫਿਰ ਔਨ ਦਾ ਅਦਰ ਹੈਂਡ ਤੁਸੀਂ ਕਹਿ ਰਹੇ ਹੋ ਕਿ ਮੈਂ ਤਾਂ ਕੁਛ ਨਹੀਂ ਹਾਂ, ਮੈਂ ਤਾਂ ਹੱਥ ਜੋੜ ਕੇ ਖੜ੍ਹਾ, ਯੂ ਨੋ, ਮੈਂ ਵਰਦੀਨੈਸ ਅਗਰ ਤੁਹਾਡੀ ਨਹੀਂ ਹੈ, ਵਰਥਲੈਸਨੈਸ ਕਹਿੰਦੇ ਨਾ ਕਿ ਹਾਂ ਬਸ ਆਪਣੇ ਆਪ ਨੂੰ ਕੁਛ ਨਾ ਸਮਝਣਾ, ਉਹ ਵੀ ਈਗੋ ਦਾ ਹੀ ਪਾਰਟ ਹੈ, ਉਹ ਵੀ ਡਿਸਟਰਬ ਕਰਦਾ। ਸੋ ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ। ਹੈਲੋ। ਹਾਂਜੀ ਸਤਿ ਸ਼੍ਰੀ ਅਕਾਲ। ਕੌਣ ਬੋਲ ਰਹੇ ਹੋ ਜੀ? ਮੈਂ ਹਰਦੀਪ ਸਿੰਘ ਬੋਲਦਾ ਕੈਲੀਫੋਰਨੀਆ ਤੋਂ। ਹਾਂਜੀ ਹਰਦੀਪ ਜੀ ਦੱਸੋ। ਬੇਨਤੀ ਹੈ, ਈਗੋ ਤਾਂ ਹੈ ਫੂ ਫਾ ਮੈਂ ਮੇਰੀ ਹੰਕਾਰ ਜੀ, ਇਹ ਈਗੋ ਪੈਦਾ ਕਰਦੇ ਆ। ਓਕੇ। ਤੇ ਸੈਲਫ ਰਿਸਪੈਕਟ ਵਿੱਚ ਆਉਂਦਾ ਨਿਮਰਤਾ, ਸਹਿਜ ਅਵਸਥਾ, ਚੰਗੇ ਗੁਣ, ਚੰਗੇ ਗੁਣਾਂ ਦਾ ਪ੍ਰਸਾਰ, ਇਹ ਇਸ ਨਾਲ ਸੈਲਫ ਰਿਸਪੈਕਟ ਪੈਦਾ ਹੁੰਦੀ ਹੈ ਜੀ। ਬਸ ਇੰਨੇ ਨਾਲ ਹੀ ਸਾਰੇ ਮੇਰੇ ਵਿਚਾਰ। ਠੀਕ ਠੀਕ, ਬਹੁਤ ਵਧੀਆ, ਥੈਂਕ ਯੂ ਸੋ ਮਚ ਜੀ। ਲੈਟਸ ਸੀ ਹੋਰ ਕੀ ਕਹਿ ਰਹੇ ਨੇ। ਹੈਲੋ। ਹੈਲੋ। ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ। ਹਾਂਜੀ ਦੱਸੋ ਕੀ ਕਹਿੰਦੇ ਹੋ ਕਰਮਜੀਤ? ਹਾਂਜੀ, ਅੱਜ ਮੈਂ ਇਹ ਕਹਿਣਾ ਚਾਹੁੰਦੀ, ਤੁਹਾਡਾ ਟੌਪਿਕ ਬਹੁਤ ਸੋਹਣਾ ਟੌਪਿਕ ਲੈ ਕੇ ਆਏ ਤੁਸੀਂ ਤੇ ਸਾਰਿਆਂ ਨੂੰ ਬਹੁਤ ਸੋਹਣਾ ਕਿਹਾ, ਤੇ ਏਦਾਂ ਹੀ ਮੇਰਾ ਵੀ ਮਤਲਬ ਇਹੀ ਆਨਸਰ ਹੈਗਾ, ਜਿਵੇਂ ਈਗੋ ਮਤਲਬ ਹੰਕਾਰ ਵਾਲਾ ਮਾਇੰਡ ਜਿਹੜਾ ਆਪਾਂ ਕਹਿ ਦਈਏ ਹਨਾ, ਤੇ ਵੀ ਹੰਕਾਰੀ ਮਾਇੰਡ ਦੇ ਵਿੱਚ ਤਾਂ ਹਰ ਚੀਜ਼ ਦਾ ਇਨਸਾਨ ਨੂੰ ਹੰਕਾਰ ਹੋ ਜਾਣਾ, ਮਾਣ ਹੋ ਜਾਣਾ, ਹੰਕਾਰ ਨਾਲ ਕ੍ਰੋਧ ਵੀ ਆਉਂਦਾ, ਵੀ ਹੰਕਾਰ ਦੇ ਨਾਲ ਹੀ ਕ੍ਰੋਧ ਜੁੜਿਆ ਹੁੰਦਾ, ਮਾੜਾ ਜਿਹਾ ਕਿਸੇ ਨੇ ਕੁਛ ਨੈਗੇਟਿਵ ਕਰਤਾ ਜਾਂ ਕਹਿਤਾ ਤੇ ਉਹਦੇ 'ਚ ਹੰਕਾਰੀ ਮਾਇੰਡ ਕਹਿੰਦਾ ਵੀ ਮੈਂ ਵੀ ਇਹਦਾ ਇੱਦਾਂ ਨੁਕਸਾਨ ਕਰ ਦੂੰਗਾ, ਕੁਛ ਵੀ ਕਰ ਦੂੰ, ਗਾਂਹ ਤੱਕ ਮਤਲਬ ਚਲੇ ਜਾਣਾ, ਆਪਣੇ ਆਪ 'ਤੇ ਉਹ ਗੱਲ ਲੈ ਲੈਣਾ ਹਨਾ। ਤੇ ਜਿਹੜਾ ਸੈਲਫ ਰਿਸਪੈਕਟ ਵਾਲਾ ਮਾਇੰਡ ਆ, ਜਿਵੇਂ ਸੈਲਫ ਦੀ ਰਿਸਪੈਕਟ ਆਪਣੇ ਆਪ ਨੂੰ ਜਦੋਂ ਅਸੀਂ ਅੰਦਰੋਂ ਜਾਣ ਲੈਂਦੇ ਹਾਂ ਵੀ ਸਾਡੇ ਅੰਦਰੋਂ ਪਰਮਾਤਮਾ ਦੀ ਜੋਤ ਆ, ਵਾਹਿਗੁਰੂ ਦੀ, ਤੇ ਮਤਲਬ ਸਾਰਿਆਂ ਅੰਦਰ ਹੀ ਉਹੀ ਜੋਤ ਆ ਤੇ ਸਾਰਿਆਂ ਅੰਦਰ ਉਹੀ ਨੂਰ ਆ ਜੋ ਸਾਡੇ ਅੰਦਰ ਆ, ਤੇ ਉਹ ਫਿਰ ਇਨਸਾਨ ਸੈਲਫ ਦੀ ਰਿਸਪੈਕਟ ਵੀ ਆ ਜਾਂਦੀ, ਆਪਣੇ ਆਪ ਦੀ ਕਦਰ ਵੀ ਹੋ ਜਾਂਦੀ ਆ ਤੇ ਦੂਸਰਿਆਂ ਦੀ ਕਦਰ ਵੀ ਕਰਨੀ ਸਟਾਰਟ ਕਰ ਦਿੰਦਾ। ਤੇ ਮੈਨੂੰ ਲੱਗਦਾ ਵੀ ਇਹੀ ਸੈਲਫ ਰਿਸਪੈਕਟ ਤੇ ਈਗੋ ਮਾਇੰਡ ਤੇ ਸੈਲਫ ਰਿਸਪੈਕਟ ਮਾਇੰਡ 'ਚ ਇਹੀ ਫਰਕ ਹੈ, ਤੇ ਬਸ ਇੰਨਾ ਕਿ ਮੈਂ ਕਹਿਣਾ ਚਾਹੁੰਦੀ ਹਾਂ ਜੀ। ਥੈਂਕ ਯੂ ਸੋ ਮਚ। ਥੈਂਕ ਯੂ ਸੋ ਮਚ ਕਰਮਜੀਤ, ਬਹੁਤ ਵਧੀਆ।
ਕਿ ਅਸੀਂ ਬਹੁਤ ਜਿਹੜਾ ਕਈ ਵਾਰੀ ਯੂ ਨੋ ਆਪਣੇ ਆਪ ਦੇ ਵਿੱਚ ਵੀ ਜਦੋਂ ਹਰਟ ਹੋ ਜਾਂਦੇ ਹਾਂ ਕਿ ਕਿਸੇ ਨੇ ਕੁਛ ਕਹਿਤਾ, ਉਹ ਸੈਂਸਿਟਿਵ ਮਾਈਂਡ ਵੀ ਬੜੀ ਵਾਰੀ, ਇੱਕ ਵਾਰੀ ਫਰੈਂਡ ਨੇ ਵੀ ਕਿਹਾ ਕਿ ਯੂ ਨੋ ਫਿਰ ਮੇਰੀ ਕੋਈ ਸੈਲਫ ਰਿਸਪੈਕਟ ਨਹੀਂ ਹੈ ਕਿ ਅਗਰ ਮੈਂ ਇਸ ਤਰ੍ਹਾਂ ਕਰਾਂ ਜਿਵੇਂ ਉਹਨਾਂ ਨੇ ਕਹਿਤਾ ਉਹ ਮੈਂ ਕਰ ਲਾਂ, ਮੇਰੀ ਕੋਈ ਸੈਲਫ ਰਿਸਪੈਕਟ ਨਹੀਂ ਹੈ। ਉਹ ਸੈਲਫ ਰਿਸਪੈਕਟ ਗਲਤੀ, ਅਸੀਂ ਕਨਫਿਊਜ਼ ਕਰ ਜਾਂਦੇ ਹਾਂ ਉਹਨੂੰ ਕਿ ਮੇਰੀ ਸੈਲਫ ਰਿਸਪੈਕਟ ਹੋਣਾ ਕਿ ਤੁਸੀਂ ਝਾਂਕ ਕੇ ਦੇਖੋ ਈਗੋ 'ਚ ਐਕਟ ਕਰ ਰਹੇ ਹੋ ਕਿ ਸੈਲਫ ਰਿਸਪੈਕਟ ਖਤਰੇ 'ਚ ਪੈ ਗਈ ਹੈ। ਉਹੀ ਆਈ ਥਿੰਕ ਸੁਦਰਸ਼ਨ ਜੀ ਵਾਲੀ ਇੱਕ ਟੂਲ ਬੜਾ ਕੰਮ ਆ ਸਕਦਾ ਕਿ ਅਗਰ ਤੁਸੀਂ ਡਿਸਟਰਬ ਹੋ ਰਹੇ ਹੋ, ਤੁਹਾਡੀ ਸਟੈਬਿਲਿਟੀ ਹਿੱਲੀ ਹੋਈ ਹੈ ਉਸ ਵੇਲੇ, ਤੁਹਾਨੂੰ ਗੁੱਸਾ ਆਇਆ ਹੋਇਆ, ਤੁਸੀਂ ਇਰੀਟੇਟਿਡ ਹੋ ਜਦੋਂ ਤੁਸੀਂ ਇਹ ਸੋਚ ਰਹੇ ਹੋ, ਦੈਨ ਤੁਸੀਂ ਕਿਤੇ ਨਾ ਕਿਤੇ ਈਗੋ 'ਚ ਐਕਟ ਕਰ ਰਹੇ ਹੋ। ਬਟ ਅਗਰ ਸੈਲਫ ਰਿਸਪੈਕਟ, ਤਾਂ ਫਿਰ ਕਿਸੇ ਨੇ ਅਗਰ ਕੁਛ ਕਹਿਤਾ ਤਾਂ ਤੁਹਾਨੂੰ ਨਹੀਂ ਫਰਕ ਪਏਗਾ, ਕਿਉਂਕਿ ਯੂ ਆਰ ਕੌਨਫੀਡੈਂਟ ਇਨਫ ਕਿ ਮੈਂ ਉਹ ਚੀਜ਼ ਨਹੀਂ ਹਾਂ। ਪਰ ਅਗਰ ਵਾਕਈ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ 'ਚ ਕੋਈ ਐਸੀ ਗਲਤੀ ਹੈ, ਤਾਂ ਉਹਨੂੰ ਮੰਨ ਲੈਣਾ, ਉਹਨੂੰ ਠੀਕ ਕਰ ਲੈਣਾ, ਉਹ ਵੀ ਸੈਲਫ ਰਿਸਪੈਕਟ 'ਚ ਆਉਂਦਾ। ਬਿਕੋਜ਼ ਜਿਹੜਾ ਬੰਦਾ ਸੈਲਫ ਰਿਸਪੈਕਟ ਕਰ ਰਿਹਾ, ਉਹ ਬਾਕੀਆਂ ਦੀ ਵੀ ਕਰ ਰਿਹਾ, ਉਹ ਇਮਪਰਫੈਕਸ਼ਨ 'ਚ ਵੀ ਰਿਸਪੈਕਟ ਕਰ ਰਿਹਾ ਦੂਸਰਿਆਂ ਦੀ ਵੀ। ਅਗਰ ਅਸੀਂ ਦੂਸਰੇ ਨੂੰ ਕਹਿੰਦੇ ਹਾਂ ਕਿ ਅਗਰ ਇਹਦੇ 'ਚ ਇਹ ਕਮੀ ਹੈ, ਫਿਰ ਵੀ ਮੈਂ ਇਹਨੂੰ ਪਿਆਰ ਕਰਦਾ, ਫਿਰ ਵੀ ਮੈਂ ਇਹਦੀ ਰਿਸਪੈਕਟ ਕਰਦਾ, ਪਰ ਆਪਣੇ ਆਪ ਨੂੰ ਵੀ ਮੇਰੇ 'ਚ ਇਹ ਕਮੀ ਹੈ, ਫਿਰ ਵੀ ਮੈਂ ਆਪਣੇ ਆਪ ਨੂੰ ਪਿਆਰ ਕਰਦਾ, ਫਿਰ ਵੀ ਮੈਂ ਆਪਣੇ ਰਿਸਪੈਕਟ ਕਰਦਾ, ਦੈਟ ਇਜ਼ ਦਾ ਪੁਆਇੰਟ। ਬਿਕੋਜ਼ ਅਸੀਂ ਸਾਰੇ ਜਿਹੜੇ ਹੈ ਉਹ ਇੱਕ ਜੋਤ ਹੈਗੇ ਹਾਂ, ਜਿਸ ਤਰ੍ਹਾਂ ਕਰਮਜੀਤ ਨੇ ਕਿਹਾ ਕਿ ਉਸ ਅਕਾਲ ਪੁਰਖ ਦੇ ਜੋਤ ਹਾਂ, ਅਤੇ ਫਿਰ ਉਹ ਰਿਸਪੈਕਟ ਡਜ਼ਨਟ ਡੂ ਬਾਰਗੇਨਿੰਗ ਕਿ ਅਗਰ ਤੂੰ ਇਹ ਕਰੇਗਾ ਤਾਂ ਮੈਂ ਤੇਰੀ ਰਿਸਪੈਕਟ ਹੈ, ਅਗਰ ਤੂੰ ਨਹੀਂ ਕਰੇਗਾ ਤਾਂ ਤੂੰ ਨਹੀਂ। ਅਗਰ ਤੂੰ ਵਿਨ ਕਰ ਗਿਆ, ਅਗਰ ਤੂੰ ਸਾਰਿਆਂ ਤੋਂ ਉੱਪਰ ਕੰਪੀਟ ਕਰਕੇ ਫਸਟ ਆ ਗਿਆ ਤਾਂ ਤੂੰ ਰਿਸਪੈਕਟ ਹੈ, ਅਗਰ ਨਹੀਂ ਹੋਇਆ ਤਾਂ ਨਹੀਂ ਰਿਸਪੈਕਟ। ਉਹ ਬਾਰਗੇਨਿੰਗ ਨਹੀਂ ਜਾਣਦਾ, ਉਹ ਜਸਟ ਕੌਨਫੀਡੈਂਟ ਹੈ ਆਪਣੇ ਆਪ 'ਚ, ਜਸਟ ਟੂ ਬੀ। ਲੈਟ ਮੀ ਟੇਕ ਅ ਸ਼ੋਰਟ ਬ੍ਰੇਕ ਐਂਡ ਕਮ। ਸਾਰਿਆਂ ਦਾ ਫਿਰ ਸਵਾਗਤ ਹੈ, ਲੈਟਸ ਸੀ ਹੋਰ ਸਾਰੇ ਕੀ ਕਹਿ ਰਹੇ ਹੈ, ਕੁਇਕਲੀ ਸਭ ਦੀ ਕਾਲ ਲੈਂਦੇ ਹਾਂ। ਹੈਲੋ ਹੈਲੋ ਹਾਂਜੀ ਹਾਂਜੀ ਸੁਰਜੀਤ ਜੀ। ਹੈਲੋ ਰਵਿੰਦਰ ਜੀ, ਬੜਾ ਬੜਾ ਪਿਆਰ, ਥੈਂਕ ਯੂ, ਦੱਸੋ। ਵਿਸ਼ਾ ਬਹੁਤ ਸੋਹਣਾ ਲਿਆਂਦਾ ਗਾ। ਹਾਂਜੀ, ਇਹ ਨਾ ਬੇਟਾ ਵੀ ਈਗੋ ਬਿਲਕੁਲ ਨਹੀਂ ਹੋਣੀ ਚਾਹੀਦੀ, ਹੈ ਨਾ, ਹੰਕਾਰ। ਤੇ ਮੈਂ ਤਾਂ ਬਾਬੇ ਨਾਨਕ ਨੂੰ ਮੰਨਦੀ ਹਾਂ, ਬਾਬੇ ਨਾਨਕ ਨੂੰ, ਜਿਹੜਾ ਬਾਬਾ ਨਾਨਕ ਆ, ਦੇਖੋ ਇਹ ਸਿੱਖਿਆਵਾਂ ਤੇ ਚੱਲਦੀ ਆ ਬੇਟਾ। ਜੇ ਮੈਨੂੰ ਕੋਈ ਕੁਛ ਕਹਿ ਵੀ ਦੇਵੇ ਨਾ, ਆਪਾਂ ਤਾਂ ਵੀ ਕੋਈ ਗੱਲ ਨਹੀਂ, ਅੱਗੇ ਜਦੋਂ ਅੱਗੇ ਆਪਾਂ ਕੋਈ ਗੱਲ ਕਰਦੇ ਆਪਾਂ ਤੁਹਾਨੂੰ ਕੀ ਦੁਨੀਆਂ ਦੀ ਪਰਵਾਹ। ਤੇ ਹੁਣ ਮੇਰਾ ਪਿੱਛੇ ਜੇ ਲੱਗਿਆ, ਪਰ ਸਾਰਾ ਤੁਹਾਡਾ ਕੱਲ ਹੀ ਸੁਣਿਆ ਸੀਗਾ। ਅੱਛਾ, ਹੋਰ ਤੁਸੀਂ ਕਹਿੰਦੇ ਵੀ ਈਗੋ ਨਹੀਂ ਹੋਣੀ ਚਾਹੀਦੀ, ਹੈ ਨਾ, ਹਾਂਜੀ ਹਾਂਜੀ, ਕਾਰ, ਹੈ ਨਾ, ਸਮਝਣ ਦੀ ਕੋਸ਼ਿਸ਼ ਕਰ ਰਿਹਾ ਹਾਂ ਸੁਰਜੀਤ ਜੀ ਕਿ ਈਗੋ ਕੀ ਹੈਗੀ ਹੈ, ਤਾਂ ਕਿ ਅਸੀਂ ਉਹਦਾ ਪੋਜ਼ਿਟਿਵਲੀ ਕੁਝ ਉਹਦਾ ਫਾਇਦਾ ਉਠਾ ਸਕੀਏ। ਹਾਂਜੀ, ਥੈਂਕ ਯੂ ਸੋ ਮਚ ਜੀ, ਤੁਸੀਂ ਸਹੀ ਕਹਿ ਰਹੇ ਹੋ ਸੁਰਜੀਤ ਜੀ, ਹੈ, ਬੱਚੇ ਮੰਨਦੇ ਸੱਚੀ, ਥੈਂਕ ਯੂ। ਉਹ ਵੀ ਆਪਣੇ ਹੁੰਦੇ ਆ, ਭੈਣ ਭਾਈ ਵੀ ਆਪਣੇ ਹੁੰਦੇ ਆ, ਆਂਢ ਗਵਾਂਢ ਵੀ ਆਪਣਾ ਹੁੰਦਾ, ਤੇ ਮੇਰੇ ਤਾਂ ਕੋਈ ਹਕਾਰ ਨਹੀਂ, ਕੁਛ ਨਹੀਂ। ਮੈਂ ਤਾਂ ਪਰਮਾਤਮਾ ਮੂਹਰੇ ਅੱਗੇ ਬੇਨਤੀ ਕਰ ਰਿਹਾ, ਹੇ ਪਰਮਾਤਮਾ ਸਭਾਂ ਨੂੰ ਨਾ ਸੁਖ ਦਾ ਸਾਹ ਦੇਈ, ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕੇ ਤੇ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਥੈਂਕ ਯੂ ਸੁਰਜੀਤ ਜੀ, ਬਿਲਕੁਲ ਸਹੀ ਕਹਿ ਰਹੇ ਨੇ, ਜਦੋਂ ਇਹ ਸਾਰਿਆਂ ਦਾ ਯੂ ਨੋ ਪਿਆਰ ਦਿੰਦੇ ਨੇ ਔਰ ਸਭ ਨਾਲ ਸੁੱਖ ਮੰਗਦੇ ਨੇ। ਕੋਈ ਕਹਿੰਦੇ ਨਾ, ਕਹਿੰਦੇ ਮੈਨੂੰ ਕੋਈ ਕੁਛ ਕਹਿ ਵੀ ਦਿੰਦਾ, ਮੈਂ ਕਹਿੰਦਾ ਕੋਈ ਗੱਲ ਨਹੀਂ। ਬਾਕੀ ਉਹ ਮਲੰਗ ਜਿਹਨਾਂ ਨੂੰ ਸੈਲਫ ਰਿਸਪੈਕਟ ਤਾਂ ਹੈ ਪਰ ਈਗੋ ਨਹੀਂ ਹੈ, ਉਹਨੂੰ ਨਹੀਂ ਫਰਕ ਪੈਂਦਾ ਕਿ ਉਹਨੂੰ ਕੋਈ ਕੁਛ ਕਹਿ ਜਾਂਦਾ ਹੈ, ਨਹੀਂ ਕਹਿੰਦਾ, ਕਿਸ ਤਰੀਕੇ ਨਾਲ ਕਹਿਤਾ, ਅੱਖਾਂ ਚੁੱਕ ਲਈਆਂ, ਅੱਖਾਂ ਥੱਲੇ ਕਰ ਲਈਆਂ, ਜਿਵੇਂ ਸੁਦਰਸ਼ਨ ਜੀ ਨੇ ਕਿਹਾ ਅਸੀਂ ਪਾਉਂ ਛੂ ਲਏ, ਨਹੀਂ ਛੂ ਲਏ, ਨਹੀਂ ਫਰਕ ਪੈਂਦਾ, ਕਿਉਂਕਿ ਉਹ ਸਥਿਤੀ ਦੇ ਵਿੱਚ ਨੇ। ਸੁਰਜੀਤ ਜੀ ਵੀ ਉਸਨੇ, ਪਰ ਉਹ ਈਗੋ ਜਿਹੜੀ ਹੈ, ਜਿਸ ਤਰ੍ਹਾਂ ਇੱਕ ਹੋਰ ਭੈਣ ਨੇ ਕਿਹਾ ਸੀ ਕਿ ਨਾਸ਼ ਕਰਦੀ ਹੈ, ਇੱਕ ਇੰਡੀਵਿਜੁਅਲ ਦਾ ਵੀ ਕਰਦੀ ਹੈ ਅਤੇ ਪੋਲੀਟੀਕਲੀ ਵੀ, ਨਾਰਸਿਜ਼ਮ, ਬੁੱਲੇ ਜਿਹੜਾ ਸਾਰਾ ਕੁਛ, ਜਿਹੜੀ ਰੂਟਸ ਹੈਗੀ ਹੈ ਬੁੱਲੀ ਕਰਨ ਦਾ, ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਅਸੀਂ ਕਰ ਰਹੇ ਹਾਂ ਉਹ ਈਗੋ 'ਚ ਹੀ ਹੋ ਰਿਹਾ। ਯੂ ਨੋ, ਸਾਰੀਆਂ ਲੜਾਈਆਂ, ਸਾਰਾ ਕੁਝ, ਉਹ ਅਹਿਮ, ਜਿਹੜੀ ਫਾਲਸ ਇਮੇਜ ਆਫ ਅਹਿਮ ਹੈ ਕਿ ਅਸੀਂ ਵੱਡੇ ਹਾਂ, ਅਸੀਂ ਸੁਪੀਰੀਅਰ ਹਾਂ, ਉਹਦੇ ਵਿੱਚ ਹੀ ਸਾਰਾ ਹੋ ਰਿਹਾ। ਸਾਰੀ ਜਿਹੜੀ ਹੇਟਰਡ ਹੈ, ਪ੍ਰੇਜੁਡਾਈਜ਼ ਹੈ ਕਿ ਉਹ ਇਹੋ ਜਿਹੇ ਹੁੰਦੇ ਹੈ ਬੰਦੇ, ਅਸੀਂ ਉਹਨਾਂ ਨੂੰ ਪਸੰਦ ਨਹੀਂ ਕਰਦੇ, ਉਹ ਸਾਰਾ ਜੜ ਕਿਹਦੇ 'ਚ ਹੈ? ਈਗੋ 'ਚ ਹੀ ਉਹ ਸਾਰੀ ਜੜ ਹੈ। ਸੋ ਲੈਟ ਸੀ ਹੋਰ ਕੀ ਕਹਿ ਰਹੇ ਨੇ। ਹੈਲੋ, ਹੈਲੋ, ਹਾਂਜੀ, ਗਿਆਨ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਹਾਂਜੀ, ਇਹ ਅੱਜ ਆਪਣਾ ਵਿਸ਼ਾ ਹੈਗਾ ਈਗੋ ਤੇ ਸੈਲਫ ਰਿਸਪੈਕਟ ਦਾ। ਹਾਂਜੀ, ਮੈਂ ਇਹ ਕਹੂੰਗਾ ਵੀ ਦੋ ਚੀਜ਼ਾਂ ਇੱਕ ਭਾਂਡੇ 'ਚ ਨਹੀਂ ਪੈ ਸਕਦੀਆਂ। ਓਕੇ, ਜਾਂ ਤਾਂ ਈਗੋ ਪਾ ਲਓ ਆਪਣੇ ਆਪ 'ਚ, ਜਾਂ ਸੈਲਫ ਰਿਸਪੈਕਟ ਕਰਨੀ ਹੈ ਤਾਂ ਈਗੋ ਕੱਢ ਦਿਓ ਵਿੱਚੋਂ। ਠੀਕ ਹੈ,
ਹੈ ਜੀ ਜੀ, ਅਗਰ ਤੁਸੀਂ ਆਪਣਾ ਮਾਨ ਸਤਿਕਾਰ ਕਰਾਉਣਾ ਚਾਹੁੰਦੇ ਹੋ ਤਾਂ ਦੂਜੇ ਦਾ ਕਰਨਾ ਪਊ ਤੁਹਾਨੂੰ, ਠੀਕ ਨੇ, ਫੇਰ ਹੀ ਹੋਊਗਾ। ਜੇ ਤੁਸੀਂ ਆਕੜ ਵੀ ਰੱਖੋ, ਈਗੋ ਵੀ ਰੱਖੋ, ਫੇਰ ਵੀ ਜਵਾਬ ਦੇਖੋ, ਪੜ੍ਹਿਆ ਲਿਖਿਆ ਨਾ ਹੈਗਾ, ਮੈਂ ਬੰਦਾ ਆ, ਮੈਂ ਤੱਤ ਕੱਢੇ ਹੋਏ ਆ ਮੇਰੇ ਜੋ ਮੇਰੀ ਜ਼ਿੰਦਗੀ ਚ ਹੈ ਨਾ, ਜ਼ਿੰਦਗੀ ਮੈਂ ਬਹੁਤ ਲੰਮੀਆਂ ਕਹਾਣੀਆਂ ਪਾ ਦਈਏ, ਉਹ ਮੈਨੂੰ ਆਉਂਦੀਆਂ ਨੇ ਗਿਆ, ਮੈਂ ਜਸਪਾਲ ਜੀ ਦੱਸੋ ਕੀ ਕਹਿੰਦੇ ਹੋ। ਹਾਂਜੀ, ਹਰ ਇਨਸਾਨ ਪੰਜ ਵਿਕਾਰ ਲੈ ਕੇ ਪੈਦਾ ਹੁੰਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਓਕੇ, ਇਸ ਨੂੰ ਮਤਲਬ ਜਿਸੇ ਤੁਸੀਂ ਕਿਸੇ ਵੀ ਚੀਜ਼ ਦੀ ਅਗਵਾਈ ਲੈ ਲੈਂਦੇ ਹੋ। ਹਾਂਜੀ ਹਾਂਜੀ ਹਾਂਜੀ, ਬੋਲੋ, ਤੁਹਾਡੀ ਗੱਲ ਸਾਰੇ ਸੁਣ ਲਓ। ਭਾਵਨਾ ਅਗਰ ਉਹਦੇ ਵਿੱਚ ਆ ਜਾਂਦੀ ਹੈ, ਹੁਣ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਗਰ ਅਸੀਂ ਆਪਣੇ ਇਸ ਤਰ੍ਹਾਂ ਸਮਝਦੇ ਹਾਂ ਕਿ ਸਾਡੇ ਕੋਈ ਮਤਲਬ ਉੱਪਰ ਕੰਟਰੋਲ ਹੈ ਕਿਸੇ ਦਾ, ਤਾਂ ਅਸੀਂ ਬੜੀ ਭਾਵਨਾ ਵਿੱਚ ਬੈਠਦੇ ਹਾਂ, ਉੱਥੋਂ ਬਾਹਰ ਨਿਕਲਦੇ ਹਾਂ, ਬਾਹਰ ਨਿਕਲਦੇ ਸਾਡੀ ਜਿਹੜੀ ਸੋਚ ਹੈ ਉਹ ਬਦਲ ਜਾਂਦੀ ਹੈ। ਦੇਖਿਆ ਜਾਏ ਤਾਂ ਪੰਜੇ ਈਵਲ ਨੇ, ਲੇਕਿਨ ਇਹਨਾਂ ਅਗਰ ਕੰਸਟਰਕਟਿਵ ਪੋਜੀਸ਼ਨ ਦੇ ਵਿੱਚ ਲੈਂਦਾ ਜਾਏ ਪੋਜ਼ ਦੇ ਵਿੱਚ, ਤੇ ਇਹ ਸਾਰੀ ਪੋਜ਼ੀਟਿਵ ਚੀਜ਼ਾਂ ਬਣ ਜਾਂਦੀਆਂ। ਸੋ ਇਸੇ ਤਰ੍ਹਾਂ ਜਿਹੜੀ ਜਿੰਨੀ ਤੁਸੀਂ ਦੇਖੋ ਪਤੀ ਪਰਮੇਸ਼ਵਰ ਨੂੰ ਅਸੀਂ ਕਹਿੰਦੇ ਹਾਂ, ਸਿਰਫ ਇਹ ਹੈ ਕਿ ਉਹਨੂੰ ਮੰਨਣਾ ਆ, ਉਹਦੇ ਮੰਨਣ ਦੇ ਨਾਲ ਹੀ ਈਗੋ ਖਤਮ ਹੋ ਜਾਂਦੀ ਹੈ, ਸੈਲਫ ਰਿਸਪੈਕਟ ਬਣ ਜਾਂਦੀ ਹੈ। ਥੈਂਕ ਯੂ ਜੀ, ਥੈਂਕ ਯੂ ਸੋ ਮਚ। ਸਹੀ ਹੈ, ਯੂ ਨੋ ਕਹਿੰਦੇ ਨੇ ਕਿ ਜਦੋਂ ਉਹਨੂੰ ਈਗੋ ਨੂੰ ਖਤਮ ਕਰ ਲਈਏ, ਉਹ ਸਰੈਂਡਰੈਂਸ ਵਿੱਚ ਹੈ ਕਿ ਉਹ ਕਰ ਰਿਹਾ ਸਾਰਾ ਕੁਛ, ਔਰ ਅਗਰ ਨਹੀਂ ਵੀ ਅਸੀਂ, ਚਲੋ ਅਸੀਂ ਬਿਲੀਵਰਸ ਨਾ ਹੋਈਏ, ਫੇਥ ਵਿੱਚ ਰੱਬ 'ਚ ਨਾ, ਰੱਬ ਜਿਸ ਤਰ੍ਹਾਂ ਅਸੀਂ ਕੰਸੈਪਚੁਅਲੀ ਕਹਿੰਦੇ ਹਾਂ ਉਹਦੇ 'ਚ ਨਾ ਵੀ ਵਿਸ਼ਵਾਸ ਕਰੇ ਹੋਏ, ਫਿਰ ਵੀ ਆਪਣੇ ਆਪ ਦੇ ਵਿੱਚ ਈਗੋ ਦਾ ਮਤਲਬ ਹੈ ਅਸੀਂ ਸਾਰਿਆਂ ਤੋਂ ਬੈਟਰ ਹੈ, ਮਤਲਬ ਫਾਲਸ ਇਮੇਜ ਆਫ। ਸੋ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੀ, ਸਾਰਾ ਕੁਛ ਗਲਤ ਜਿਹੜਾ ਹੈ ਉਹਦੀ ਰੂਟ ਕੋਜ਼ ਲੱਗਦਾ ਹੈ ਕਿ ਈਗੋ ਹੈਗੀ ਹੈ, ਭਾਵੇਂ ਉਹ ਇੰਡੀਵਿਜੁਅਲ ਲੈਵਲ 'ਤੇ ਹੋਵੇ, ਗਰੁੱਪ ਦੇ ਲੈਵਲ 'ਤੇ ਹੋਏ, ਕੰਟਰੀ ਦੇ ਲੈਵਲ 'ਤੇ ਹੋਏ। ਸੋ ਹਿਸਟਰੀ ਟੈਲਸ ਅਸ ਕਿ ਈਗੋ ਵਾਕਈ, ਜਿਹੜੀ ਮੈਂ ਇੱਕ ਭੈਣ ਨੇ ਕਿਹਾ ਸੀ, ਨਾਸ਼ ਕਰਦੀ ਹੈ। ਸੋ ਇਟਸ ਆਲਵੇਜ਼ ਬੈਟਰ ਕਿ ਅਸੀਂ ਉਸ ਚੀਜ਼ ਨੂੰ ਸੰਭਾਲੀਏ, ਬਟ ਉਧਰੋਂ ਸੈਲਫ ਰਿਸਪੈਕਟ ਚਾਹੀਦੀ ਹੈ। ਕੋਈ ਜਨਾਨੀਆਂ ਇਸ ਗੱਲ ਨੂੰ ਬੜੀ ਸੁਣਨੀ ਹੈ ਵੀ ਹਾਂਜੀ, ਸਿਰਫ ਹਾਂਜੀ ਕਰਨਾ, ਉਹਦਾ ਮਤਲਬ ਉਹ ਨਹੀਂ ਹੈ ਕਿ ਅੰਦਰ ਜੋ ਮਰਜ਼ੀ ਚੱਲੀ ਜਾਏ ਪਰ ਕਹਿਣਾ ਸਿਰਫ ਹਾਂਜੀ ਹੈ, ਉਹ ਅੰਦਰੋਂ ਅੰਦਰ ਉਬਲਦੇ ਰਹਿਣਾ ਜਾਂ ਸਿਹਤ ਨੂੰ ਖਰਾਬ ਕਰ ਰਹੇ ਹੋ, ਉਹ ਨਹੀਂ ਚਾਹੀਦਾ। ਇੱਕ ਆਪਣੇ ਆਪ 'ਤੇ ਵਿਸ਼ਵਾਸ ਅਤੇ ਇਸ ਚੀਜ਼ ਦਾ ਅਹਿਸਾਸ ਕਿ ਦੂਜੇ ਦੇ ਕਹਿਣ ਨਾਲ, ਦੂਜਾ ਬਾਰ ਬਾਰ ਕਹਿ ਰਿਹਾ ਤੂੰ ਬਦਸੂਰਤ ਹੈ, ਤੂੰ ਚੰਗੀ ਰੋਟੀ ਨਹੀਂ ਪਕਾਉਂਦੀ, ਜਾਂ ਤੂੰ ਚੰਗਾ ਬੰਦਾ ਨਹੀਂ ਹੈ, ਤੂੰ ਕਮਾ ਕੇ ਠੀਕ ਨਹੀਂ ਲੈ ਰਿਹਾ, ਉਹਦੇ ਦੂਸਰੇ ਕਿਹਦੇ ਕਹਿਣ ਨਾਲ ਨਹੀਂ ਅਸੀਂ ਆਪਣੇ ਆਪ ਨੂੰ ਥੱਲੇ ਕਰ ਲੈਣਾ। ਆਪਣਾ ਕੋਨਫੀਡੈਂਸ ਮੇਨਟੇਨ ਰੱਖਣਾ, ਐਂਡ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੀ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਅਸੀਂ ਨਹੀਂ ਕਹਿੰਦੇ ਕਿ ਇੱਕ ਘੰਟੇ 'ਚ ਅਸੀਂ ਸਮਝ ਗਏ ਹਾਂ, ਬਟ ਸਟਿਲ ਕੋਸ਼ਿਸ਼ ਜਾਰੀ ਹੈ। ਥੈਂਕ ਯੂ ਸੋ ਮਚ ਕਿ ਤੁਸੀਂ ਸਾਰੇ ਐਟਲੀਸਟ ਇਹ ਇੱਕ ਐਫਰਟ ਕਰਨ ਨੂੰ ਤਿਆਰ ਹੁੰਦੇ ਹੋ। ਜਦੋਂ ਅਸੀਂ ਇਸ ਜਰਨੀ ਦੇ ਉੱਤੇ, ਇਸ ਸਫ਼ਰ 'ਚ ਇਕੱਠੇ ਹੈਗੇ ਹਾਂ, ਅਤੇ ਇਹ ਥੋੜ੍ਹੀ ਥੋੜ੍ਹੀ ਜ਼ਰੂਰੀ ਗੱਲਾਂ ਵੀ ਨਾਲ ਇਕੱਠੇ ਬੈਠ ਕੇ ਕਰ ਲੈਣੀਆਂ ਚਾਹੀਦੀਆਂ, ਜੇ ਸ਼ਾਇਦ ਕੁਛ ਐਸਾ ਅਹਿਸਾਸ ਹੋਏ ਜਿਹੜਾ ਕਿ ਅਸੀਂ ਇਸ ਘੰਟੇ ਤੋਂ ਬਾਹਰ ਜਦੋਂ ਵੀ ਜ਼ਿੰਦਗੀ ਨੂੰ ਜੀ ਰਹੇ ਹਾਂ, ਅਤੇ ਬੜੀ ਵਾਰੀ ਇਸ ਤਰ੍ਹਾਂ ਦਾ ਕੁਛ ਤਜਰਬਾ ਹੁੰਦਾ ਕਿ ਉਹ ਆਪਣੇ ਆਪ ਨੂੰ ਚੈੱਕ ਕਰਨ ਦਾ ਕਿ ਮੈਂ ਇਹ ਕਰ ਤਾਂ ਰਹੀ ਹਾਂ ਪਰ ਸ਼ਾਇਦ ਮੈਂ ਈਗੋ 'ਚ ਕਰ ਰਹੀ ਹਾਂ, ਸੋ ਲੈਟ ਮੀ ਗੋ, ਲੈਟ ਮੀ ਚੈੱਕ ਮਾਈ ਸੈਲਫ। ਆਈ ਥਿੰਕ ਦੈਟਸ ਅ ਵੈਰੀ ਗੁੱਡ ਥਿੰਗ ਵਿਚ ਕਮਜ਼ ਆਊਟ ਆਫ ਦਿਸ ਆਵਰ। ਵੰਸ ਅਗੇਨ ਸਤਿ ਸ਼੍ਰੀ ਅਕਾਲ, ਬਟ ਅਨਦਰ ਥਿੰਗ, ਮੈਂ ਥੋੜ੍ਹਾ ਛੁੱਟੀ 'ਤੇ ਜਾ ਰਹੀ ਹਾਂ, ਯੂ ਵਿਲ ਸੀ ਸਮ ਸ਼ੋਜ਼, ਪਰ ਨਵੰਬਰ ਦੇ ਮੰਥ ਵਿੱਚ ਮੈਂ ਐਂਡ ਅਕਟੂਬਰ ਦੇ ਐਂਡ ਦੇ ਵਿੱਚ ਵੀ ਮੈਂ ਚੰਡੀਗੜ੍ਹ ਸਟੂਡੀਓ ਤੋਂ ਸ਼ੋਜ਼ ਕਰਾਂਗੀ। ਸੋ ਜੁੜਨਾ ਬਿਲਕੁਲ ਨਹੀਂ ਭੁੱਲਣਾ, ਤਾਂ ਕਿ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰ ਸਕਾਂ। ਬਹੁਤ ਅੱਛੇ ਅੱਛੇ ਗੈਸਟ, ਬਹੁਤ ਐਕਸਪਰਟਸ ਮੈਂ ਉੱਥੇ ਲਾਈਨਅਪ ਕੀਤੇ ਹੋਏ ਹੈ, ਸੋ ਜ਼ਰੂਰ ਮਿਲਾਵਾਂਗੀ। ਸੋ ਅੱਜ ਵਾਸਤੇ ਇੰਨਾ ਹੀ, ਸਤਿ ਸ਼੍ਰੀ ਅਕਾਲ।